पंकज बंदन पाग पंकज बंदन सिमरो अंगद दोख निकंदन अमरदास गुर हृदय त्यामो श्री गुरु रामदास गुण गावो श्री अर्जन बिघ्नन के नाशक बिघ्नन के नाशक श्री हर गोविंद शुभ सुमत प्रकाशक श्री हर राय नमो कर जोरी नमो कर जोरी गुरु हर कृष्ण मनाए बहोरी गुरु तेग बहादुर परम केर पाला परम केर पाला श्री गुरु गोविंद सिंह विशाला धरो धरा पर पुन पुन सीसा पुन पुन सीसा बंद हो बार बार जगदीशा जिसमें अमृत ज्ञान है माणक भगत बैराग श्री गुरु ग्रंथ साहिब उदद बंदों कर अनुराग एक अंकारा सतगुरु तेह प्रसाद सच होए वाहे गुरु जी की फतेह बिघ्न विनाशन सोए तन तन सच्चे पातशाह गरीब नवाज अंतरजामी दीन दुनिया दे मालक चबर छत्र तखत दे मालक वड्डे समर्थ गुरु राजन के राजा महाराजन के महाराजा दासां गरीबां दे उत्ते सदा ही मेहरां करन वाले बख्शिशां करन वाले वड्डे समर्थ सच्चे पातशाह दयालु कृपालु सच्चे पातशाह मेहरवान सतगुरु दयालु सच्चे पातशाह मुकत भुगत जुगत दे दाते चबर छत्र तखत दे मालक दासां गरीबां दी इज्जत रखण वाले पत रखण वाले दया करन वाले मेहर करन वाले धन धन गुरु अंतर जामी सच्चे पातशाह धन धन श्री गुरु ग्रंथ साहिब जी महाराज धन धन श्री गुरु ग्रंथ साहिब जी महाराज सब सिख संगत दोवें हाथ जोड़ के प्रेम सहित उचारण करो धन धन श्री गुरु ग्रंथ साहिब जी महाराज धन धन श्री गुरु ग्रंथ साहिब जी महाराज हजूर महाराज जी की पवित्र हजूरी दे अंदर सुभायमान हो के अमृतमई गुरबाणी दे रस भिन्ने कीर्तन आप जी ने भाई साहिब जी पासों सरवण कीते गुरमंत्र दा जाप कीता आओ सारी संगत मन बिरतियां एकागर करो भावें जिस हिसाब का माहौल है आवाजाई ज़्यादा होने करके मन का टिकना थोड़ा जिहा औखा है पर फिर भी जतन करो तरला लवो सतगुरु जी की हजूरी विच पूर्ण शांति बनी रवे आपां पूरी पूरी शांति दे नाल प्रेम दे नाल एकाग्रता दे नाल टिक के कुछ समा गुरु जी के चरणों विच बतीत करिए सफला करिए सारी संगत जोड़ो दोवें हथ
प्रेम नाल आखो धन गुरु ग्रंथ साहिब जी महाराज, धन श्री गुरु ग्रंथ साहिब जी महाराज, धन श्री गुरु ग्रंथ साहिब जी महाराज, धन श्री गुरु ग्रंथ साहिब जी महाराज। दोवें हथ जोड़ के प्रेम नाल गज के फतेह बुलाओ जी, वाहिगुरु जी का खालसा वाहिगुरु जी की फतेह, वाहिगुरु जी की फतेह। गुरु अठवें पातशाह बाला प्रीतम श्री हर कृष्ण त्याईया जिस डिठे सब दुख जाए। धन गुरु हर कृष्ण साहब महाराज जी का पवित्र इतिहास आप सब संगत प्रेम दे नाल हर रोज इस स्थान तो सरवण करते हो। सच्चे पातशाह गरीब नवाज श्री गुरु हर कृष्ण साहब जी महाराज श्री कीरतपुर साहब की धरती ते मेहरां वरसा रहे ने, रहमतां कर रहे ने, जिदे उत्ते भी अपनी दृष्टि पाउंदे ने उहदे जन्मां जन्मां दे पाप उहदे जन्मां जन्मां दे दुख जिहड़ा ने उह खैड़ा छड जांदे जी। जिहदे ते गुरु साहिब दृष्टि पाउंदे ने उहनूं अपने दुखां कलेशां दा चेता ही भुल जांदा जी। सच्चे पातशाह महाराज जी दी दृष्टि विच अमृत वरस रिहा, उधर ईरखा दी अग्नि दे विच दिन रात ही बाबा जी बाबा राम राय जी उह प्रवृत्त ने जी। औरंगजेब बादशाह नूं बहुत ज़्यादा मजबूर किया भी तुसी मेरे छोटे भाई गुरु हरकिशन साहब नूं इत्थे सदो जी। औरंगजेब बादशाह ने आख्या भी उन्हां दी उम्र माता कोल खेडण वाली है, माँ दे कोल रहण वाली उन्हां दी उम्र है, करामात वेखणी सी उह तुसी विखा दित्ती ते हुण सदन दी की लोड़ है। पर उन्हां राम राय होना बहुता ही जोर दे दिता जी। इथों तक फिर औरंगजेब बादशाह ने कहा भी जदों वड्डे होणगे उदों सद लवांगे, अजे उम्र बहुत छोटी उन्हां दी। पर नहीं टले जी बाबा राम राय जी। अखीर ते औरंगजेब फिर सोचन दिया भी बेनती करके सदीए जां हुक्म नाल सदीए जी। उन्हां चिर नूं राजा जय सिंह सवाई उहदा उहदा सीगा, लकब सीगा राजा जय सिंह सवाई। ਉਹ ਔਰੰਗਜ਼ੇਬ ਦੇ ਕੋਲ ਆਇਆ, ਉਹਨੇ ਅੱਧੀ ਗੱਲ ਸੁਣੀ ਸੀਗੀ। ਉਹਨੇ ਇਹ ਗੱਲ ਕਹਿ ਦਿੱਤੀ ਵੀ ਗੁਰੂ ਹਰਕਿਸ਼ਨ ਸਾਹਿਬ ਅੱਗੇ ਜੇ ਬੇਨਤੀ ਕਰੀਏ ਤਾਂ ਉਹ ਦਿੱਲੀ ਆ ਸਕਦੇ ਨੇ ਜੀ, ਬੇਨਤੀ ਆਪਾਂ ਕਰ ਲੈਂਦੇ ਹਾਂ, ਜੇ ਬੇਨਤੀ ਪ੍ਰਵਾਨ ਕਰ ਲੈਣ ਤਾਂ ਦਿੱਲੀ ਆ ਜਾਣ ਤਾਂ ਵਧੀਆ ਹੋਏਗਾ। ਉਹਨਾਂ ਦੇ ਪਹਿਲੇ ਵੱਡੇ ਗੁਰੂ ਗੁਰੂ ਹਰਗੋਬਿੰਦ ਸਾਹਿਬ ਉਹ ਬਾਦਸ਼ਾਹ ਜਹਾਂਗੀਰ ਦੇ ਨਾਲ ਮਿਲੇ। ਬਾਦਸ਼ਾਹ ਜਹਾਂਗੀਰ ਦੇ ਨਾਲ ਜਦੋਂ ਮਿਲੇ ਉਦੋਂ ਬੜਾ ਰਸ ਬਣਦਾ ਰਿਹਾ ਸੀਗਾ। ਇਸ ਕਰਕੇ ਆਪਾਂ ਬੇਨਤੀ ਕਰਦੇ ਹਾਂ ਗੁਰੂ ਹਰਕਿਸ਼ਨ ਸਾਹਿਬ ਜੀ ਨੂੰ ਸੱਦਣ ਦਾ ਸਭ ਤੋਂ ਵਧੀਆ ਤਰੀਕਾ ਹੈਗਾ ਗੁਰੂ ਹਰਕਿਸ਼ਨ ਸਾਹਿਬ ਨੂੰ ਬੇਨਤੀ ਕੀਤੀ ਜਾਏ ਜੀ। ਜਿਹਦੀ ਉਹ ਬੇਨਤੀ ਸੁਣ ਲੈਣਗੇ ਉਹਨੂੰ, ਜੇ ਤਾਂ ਬੇਨਤੀ ਸੁਣ ਕੇ ਉਹ ਆ ਗਏ ਤਾਂ ਸਭ ਤੋਂ ਵਧੀਆ ਹੈ। ਸੋ ਇੱਥੋਂ ਤੱਕ ਆਪ ਜੀ ਨੇ ਪ੍ਰਸੰਗ ਸੁਣਿਆ। ਔਰੰਗਜ਼ੇਬ ਬਾਦਸ਼ਾਹ ਬੜਾ ਚਲਾਕ ਸੀ, ਉਹਨੇ ਆਖਿਆ ਵੀ ਜੇ ਤਾਂ ਗੁਰੂ ਹਰਕਿਸ਼ਨ ਸਾਹਿਬ ਆ ਗਏ ਤਾਂ ਸਾਨੂੰ ਸਾਰਿਆਂ ਨੂੰ ਦਰਸ਼ਨ ਹੋ ਜਾਣਗੇ, ਜੇ ਨਹੀਂ ਵੀ ਆਏ ਕ੍ਰੋਧ ਵਿੱਚ ਵੀ ਆ ਗਏ ਇਹ ਜਿਹੜਾ ਕਸੂਰ ਹੈ ਆਪੇ ਰਾਜਾ ਜੈ ਸਿੰਘ ਦਾ ਮੰਨਿਆ ਜਾਏਗਾ ਜੀ। ਸਿਆਸੀ ਲੋਕ ਇਸੇ ਤਰ੍ਹਾਂ ਦੇ ਹੁੰਦੇ ਨੇ, ਗੱਲ ਕਰਕੇ ਆਪ ਪਾਸੇ ਹੋ ਜਾਣਗੇ ਅਤੇ ਦੂਜੇ ਬੰਦੇ ਨੂੰ ਫਸਾ ਦੇਣਗੇ ਜੀ। ਉਹ ਜੀ ਇਸ ਤਰੀਕੇ ਨਾਲ ਸ਼ੜਯੰਤਰ ਰਚਿਆ ਜੀ ਧੰਨ ਗੁਰੂ ਹਰਕਿਸ਼ਨ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਨੂੰ ਸੱਦਣ ਦਾ ਜੀ। ਮੈਂ ਕੱਲ੍ਹ ਵੀ ਇੱਕ ਬੇਨਤੀ ਆਪ ਜੀ ਦੇ ਚਰਨਾਂ ਵਿੱਚ ਕੀਤੀ ਸੀ, ਗੁਰਮੁਖੋ ਗੁਰੂ ਸਾਹਿਬ ਅਛਲ ਨੇ ਜੀ। ਅਛਲ ਅਛਲ ਕਿਹਨੂੰ ਕਹਿੰਦੇ ਜੀ? ਜਿਨ੍ਹਾਂ ਦੇ ਅੱਗੇ ਧੋਖਾ ਨਹੀਂ ਚੱਲ ਸਕਦਾ ਜੀ, ਜਿਨ੍ਹਾਂ ਦੇ ਅੱਗੇ ਛਲ ਨਹੀਂ ਚੱਲ ਸਕਦਾ ਜੀ। ਆਮ ਬੰਦਾ ਝੂਠ ਬੋਲੇ ਅਤੇ ਜਿਹੜਾ ਥੋੜ੍ਹਾ ਜਿਹਾ ਸਿਆਣਾ ਉਹ ਝੱਟ ਉਸ ਬੰਦੇ ਦਾ ਝੂਠ ਸਮਝ ਜਾਏਗਾ ਵੀ ਇਹ ਝੂਠ ਬੋਲ ਰਿਹਾ ਜੀ। ਹਾਂਜੀ, ਜਿਹੜਾ ਥੋੜ੍ਹਾ ਬਹੁਤਾ ਸਿਆਣਾ ਜੀ, ਅਤੇ ਜਿਹੜੇ ਹੈ ਹੀ ਸਮਰੱਥ ਗੁਰੂ ਹਰਕਿਸ਼ਨ ਸਾਹਿਬ, ਉਹਨਾਂ ਅੱਗੇ ਝੂਠ ਕਿਵੇਂ ਚੱਲ ਸਕਦਾ ਜੀ? ਉਹਨਾਂ ਅੱਗੇ ਛਲ ਕਿਵੇਂ ਚੱਲ ਸਕਦਾ ਜੀ? ਸੋ ਇਹ ਹੁਣ ਅੱਜ ਦਾ ਪ੍ਰਸੰਗ ਆਪ ਜੀ ਸੁਣੋ। ਰਾਜਾ ਜੈ ਸਿੰਘ ਦੀ ਜ਼ਿੰਮੇਵਾਰੀ ਲਾਈ ਵੀ ਗੁਰੂ ਹਰਕਿਸ਼ਨ ਸਾਹਿਬ ਮਹਾਰਾਜ ਨੂੰ ਦਿੱਲੀ ਤੁਸੀਂ ਸੱਦ ਕੇ ਲੈ ਕੇ ਆਓ ਜੀ। ਰਾਜਾ ਜੈ ਸਿੰਘ ਚੁੱਪ ਕਰਕੇ ਮੰਨ ਗਿਆ ਵੀ ਮੈਂ ਸੱਦ ਲਿਆਉਂਦਾ ਜੀ। ਹਾਂਜੀ, ਨਾਲੇ ਰਾਜੇ ਜੈ ਸਿੰਘ ਦੇ ਘਰ ਪੁੱਤਰ ਧੀ ਨਹੀਂ ਸੀ ਹੈਗਾ। ਉਹਨੇ ਸੋਚਿਆ ਵੀ ਜੇ ਮਹਾਰਾਜ ਦਿੱਲੀ ਆ ਗਏ ਅਤੇ ਦਿੱਲੀ ਆ ਕੇ ਗੁਰੂ ਹਰਕਿਸ਼ਨ ਸਾਹਿਬ ਜੇ ਮੇਰੇ 'ਤੇ ਹੋ ਗਏ ਖੁਸ਼, ਘੱਟੋ ਘੱਟ ਮੈਨੂੰ ਪੁੱਤਰ ਧੀ ਦਾ ਤਾਂ ਬਚਨ ਦੇ ਦੇਣਗੇ ਨਾ ਜੀ।
ਉੱਥੇ ਕਿਹੜੀ ਕਮੀ ਹੈ ਕਿਸੇ ਗੱਲ ਦੀ ਜੀ। ਰਾਜਾ ਜੈ ਸਿੰਘ ਇਹ ਸੋਚ ਰੱਖ ਰਿਹਾ, ਬਾਬਾ ਰਾਮ ਰਾਏ ਜੀ ਵੱਖਰੀ ਸੋਚ ਰੱਖਣ ਦੇ। ਬਾਬਾ ਰਾਮ ਰਾਏ ਜੀ ਹੋਣਾ ਆਪਣੇ ਚੇਲਿਆਂ ਨੂੰ ਜਾ ਕੇ ਦੱਸਿਆ ਜੀ ਵੀ ਰਾਜਾ ਜੈ ਸਿੰਘ ਮੰਨ ਗਿਆ, ਜੇ ਉਹ ਆ ਜਾਣ ਇੱਥੇ ਫਿਰ ਉਹਨਾਂ ਨੂੰ ਪਤਾ ਲੱਗੂ ਵੀ ਬਾਦਸ਼ਾਹਾਂ ਨਾਲ ਮੇਲ ਮਿਲਾਪ ਕਿਵੇਂ ਕਰੀਦਾ ਜੀ। ਹਾਂਜੀ, ਗੁਰਮੁਖੋ ਨੂੰ ਲੈਣ ਵਾਸਤੇ ਜੀ, ਜਿਹੜੇ ਰੱਥ 'ਤੇ ਉਹ ਹੱਥ ਰੱਖਣਗੇ ਉਹ ਰੱਥ ਨੂੰ ਸੇਵਾ ਵਿੱਚ ਹਾਜ਼ਰ ਕਰ ਦੇਣਾ, ਅਤੇ ਬਸ ਇਸ ਤਰੀਕੇ ਨਾਲ ਗੱਲ ਕਰਨੀ ਵੀ ਉਹ ਨਾ ਨਾ ਕਰਨ ਜੀ, ਹਰ ਹਾਲਤ ਵਿੱਚ ਹਾਂ ਕਰਨ ਗੁਰੂ ਹਰਕਿਸ਼ਨ ਸਾਹਿਬ। ਹਾਂਜੀ, ਜ਼ਰੀ ਦੋਜ਼ ਜਗ ਮਗ ਚਮਕੰਤਾ, ਹਾਂਜੀ, ਔਰ ਉਸ਼ਾਰ ਉਪਰ ਦੁਤਵੰਤਾ। ਕਈ ਘੋੜੇ ਵੈਸੇ ਹੀ ਸਜਾ ਕੇ ਲੈ ਕੇ ਜਾਓ, ਉਹਨਾਂ 'ਤੇ ਸੋਹਣੇ ਕੱਪੜੇ ਪਾ ਦਿਓ, ਜੇ ਘੋੜੇ ਦੀ ਸਵਾਰੀ ਜਾਣਦੇ ਹੋਣ ਤਾਂ ਉਹ ਘੋੜੇ 'ਤੇ ਵੀ ਆ ਸਕਦੇ ਨੇ, ਨਹੀਂ ਤਾਂ ਹਾਥੀ ਲੈ ਜਾਓ। ਕਹਿਣ ਲੱਗਾ ਹਾਥੀ, ਹਾਥੀਆਂ ਨੂੰ ਵੀ ਐਂ ਸਜਾ ਕੇ ਹਾਥੀ ਦੇ ਉੱਤੇ ਸੋਹਣਾ ਆਸਣ ਲਾ ਦਿਓ, ਅਤੇ ਗੁਰੂ ਹਰਕਿਸ਼ਨ ਸਾਹਿਬ ਨੂੰ ਆਖਿਓ ਰੱਥ ਵੀ ਤਿਆਰ ਹੈ, ਘੋੜਾ ਵੀ ਤਿਆਰ ਹੈ, ਹਾਥੀ ਵੀ ਤਿਆਰ ਹੈ, ਜਿਹਦੇ ਵਿੱਚ ਮਰਜ਼ੀ ਬੈਠੋ ਪਰ ਚੱਲੋ ਜ਼ਰੂਰ ਦਿੱਲੀ ਜੀ। ਹਾਂਜੀ, ਰੁਚਰ ਪਾਲਕੀ ਮੁਕਰ ਜਰਾਵੋ, ਨਹੀਂ ਤੇ ਸਾਡੇ ਇੱਥੇ ਦਰਬਾਰ ਵਿੱਚ ਕਈ ਸੋਨੇ ਦੀਆਂ ਪਾਲਕੀਆਂ ਨੇ ਜੀ, ਕਈ ਸੋਨੇ ਦੀਆਂ ਪਾਲਕੀਆਂ, ਉਹਨਾਂ ਪਾਲਕੀਆਂ 'ਚੋਂ ਕੁਝ ਪਾਲਕੀਆਂ ਲੈ ਜਾਓ, ਉਹਨਾਂ ਨੂੰ ਚੰਗੀ ਤਰ੍ਹਾਂ ਸਜਾਓ, ਅਤੇ ਗੁਰੂ ਸਾਹਿਬ ਨੂੰ ਬੇਨਤੀ ਕਰੋ ਵੀ ਜੀ ਕਰੇ ਹਾਥੀ 'ਤੇ ਬਹਿ ਜਾਓ, ਜੀ ਕਰੇ ਰੱਥ 'ਤੇ ਚੜ੍ਹ ਜਾਓ, ਜੀ ਕਰੇ ਘੋੜਿਆਂ 'ਤੇ ਆਓ, ਅਤੇ ਜੀ ਕਰੇ ਭਾਵੇਂ ਪਾਲਕੀ 'ਚ ਬਹਿ ਜਾਓ ਪਰ ਆਵੋ ਜ਼ਰੂਰ ਜੀ। ਹਾਂਜੀ, ਲੇਹੋ ਕਹਾਰ ਸੰਗ ਸਮਦਾਓ, ਪਾਲਕੀ ਚੁੱਕਣ ਵਾਸਤੇ ਬੰਦਿਆਂ ਨੂੰ ਵੀ ਨਾਲ ਲੈ ਜਾਓ, ਬਸ ਇੰਨੇ ਸਤਿਕਾਰ ਨਾਲ ਉਹਨਾਂ ਨੂੰ ਮਿਲਣਾ ਵੀ ਗੁਰੂ ਹਰਕਿਸ਼ਨ ਸਾਹਿਬ ਨਾ ਨਾ ਕਿਤੇ ਕਰ ਦੇਣ ਜੀ। ਗੱਜ ਕੇ ਆਖੋ ਵਾਹਿਗੁਰੂ ਵਾਹਿਗੁਰੂ। ਅਤੇ ਜੈ ਸਿੰਘ ਕਹਿਣ ਲੱਗਾ, ਮੈਂ ਸੁਣਿਆ ਜੇ ਇੱਕ ਵਾਰ ਨਾ ਹੋ ਗਈ ਤਾਂ ਫਿਰ ਹੋ ਗਈ, ਅਤੇ ਕੋਸ਼ਿਸ਼ ਕਰਨੀ, ਇੰਨੇ ਪਿਆਰ ਨਾਲ ਗੁਰੂ ਜੀ ਨੂੰ ਜਾ ਕੇ ਬੇਨਤੀ ਕਰੋ, ਬਹੁਤੇ ਹੀ ਪਿਆਰ ਦੇ ਨਾਲ। ਹੁਣ ਵੇਖੋ ਨਾ ਜੀ, ਕਿਤੇ ਸਾਡਾ ਜਾਣ ਨੂੰ ਨਾ ਵੀ ਮਨ ਕਰੇ ਜੀ, ਕਿਤੇ ਜਾਣ ਨੂੰ ਨਾ ਵੀ ਮਨ ਕਰੇ, ਅਗਲਾ ਹੱਥ ਜੋੜ ਕੇ ਜਦੋਂ ਬਹੁਤੇ ਪਿਆਰ ਨਾਲ ਆਖੇ ਤਾਂ ਫਿਰ ਹਾਂ ਵੀ ਕਰਨੀ ਪੈਂਦੀ ਹੈ ਜੀ। ਹਾਂਜੀ, ਕਈ ਵਾਰ ਟਾਈਮ ਵੀ ਹੋਵੇ ਜੀ ਅਤੇ ਅੱਗੋਂ ਫੋਨ ਆਉਂਦਾ ਜਾਂ ਜਿਹੜਾ ਸੱਦਾ ਦੇਣ ਵਾਲਾ ਜੀ ਉਹਦੇ ਬੋਲਣ ਦਾ ਤਰੀਕਾ ਹੀ ਨਹੀਂ ਵਧੀਆ ਹੁੰਦਾ ਜੀ, ਅਤੇ ਟਾਈਮ ਹੁੰਦਿਆਂ ਵੀ ਹੁੰਦਿਆਂ ਸੁਣਦਿਆਂ ਵੀ ਜੀ ਕਰ ਦਈਦਾ ਵੀ ਇਹੋ ਜਿਹੇ ਬੰਦੇ ਨੂੰ ਨਾ ਹੀ ਕਰ ਦਈਏ ਜੀ, ਅਤੇ ਟਾਈਮ ਨਾ ਵੀ ਹੋਵੇ ਜੀ ਅਤੇ ਬੰਦਾ ਪਿਆਰ ਨਾਲ ਆਖੇ, ਬਹੁਤੇ ਹੀ ਪ੍ਰੇਮ ਨਾਲ ਆਖੇ, ਉਹਦਾ ਮਾਣ ਰੱਖਣ ਵਾਸਤੇ ਫਿਰ ਜਾਣਾ ਪੈਂਦਾ ਜੀ। ਉਹ ਕਹਿੰਦਾ ਬੜੇ ਪਿਆਰ ਨਾਲ ਗੁਰੂ ਸਾਹਿਬ ਨੂੰ ਬੇਨਤੀਆਂ ਕਰੋ। ਹਾਂਜੀ, ਹਿਤ ਮਾਤਨ ਕੇ ਲੀਜੈ ਡੋਰੇ, ਜੇ ਗੁਰੂ ਹਰਕਿਸ਼ਨ ਸਾਹਿਬ ਦੇ ਮਾਤਾ ਜੀ ਆਉਣਾ ਚਾਹੁਣ ਤੇ ਗੁਰੂ ਸਾਹਿਬ ਦੇ ਮਾਤਾ ਜੀ ਵਾਸਤੇ ਵੀ ਇੱਕ ਡੋਲਾ ਲੈ ਜਾਓ, ਰੱਥ ਲੈ ਜਾਓ। ਹਾਂਜੀ, ਜੇਕਰ ਸਾਥ ਆਏ ਇਤ ਓਰੇ, ਹਾਂਜੀ, ਦਾਸੀ ਦਾਸ ਜਿਤਕ ਹੋਏ ਸਾਥ, ਜੇ ਉਹਨਾਂ ਦੀਆਂ ਦਾਸੀਆਂ ਦਾਸ ਜਿੰਨੇ ਨਾਲ ਆਉਣਾ ਚਾਹੁਣ, ਕਮੀ ਨਹੀਂ ਰੱਖਣੀ, ਗੁਰੂ ਹਰਕਿਸ਼ਨ ਸਾਹਿਬ ਨੂੰ ਆਖੋ ਦਿੱਲੀ ਵਿੱਚ ਵੱਧ ਤੋਂ ਵੱਧ ਸੰਗਤ ਲੈ ਕੇ ਆਉਣ ਜੀ। ਗੱਜ ਕੇ ਆਖੋ ਵਾਹਿਗੁਰੂ ਵਾਹਿਗੁਰੂ। ਬਸ ਗੱਲ ਕੀ ਵੀ ਆ ਜਾਣ ਸਹੀ ਦਿੱਲੀ ਜੀ। ਜੈ ਸਿੰਘ ਤੇ ਆਪਣੀ ਭਾਵਨਾ ਵਿੱਚ ਲੱਗਾ ਜੀ। ਹਾਂਜੀ, ਅੱਗੋਂ ਜੈ ਸਿੰਘ ਦੀ ਪਤਨੀ ਦੇ ਵੀ ਮਾੜੇ ਭਾਗ ਹੋਣੇ ਜੀ। ਹਾਂਜੀ, ਉਹਨੇ ਵੀ ਸ਼ੰਕਾ ਕਰ ਬੈਠਣਾ ਗੁਰੂ ਸਾਹਿਬ ਤੇ ਜੀ। ਬਸ ਇੱਕ ਪਰਿਵਾਰ ਦੇ ਜੀ ਇੱਕ ਨਹੀਂ ਹੋ ਸਕਦੇ ਤੇ ਏਡੇ ਵੱਡੇ ਸੰਸਾਰ ਦਾ ਕਿੱਥੋਂ ਕੰਮ ਬਣੇਗਾ ਜੀ। ਹਾਂਜੀ, ਰਾਜਾ ਜੈ ਸਿੰਘ ਪੂਰਾ ਪੂਰਾ ਜ਼ੋਰ ਲਾਉਣ ਦੇ ਆਪਣੇ ਮੰਤਰੀ ਨੂੰ। ਹਾਂਜੀ, ਉਚਿਤ ਦੇਹੋ ਅਸਵਾਰੀ ਪਾਥ, ਮਾਤਾ ਜੀ ਵਾਸਤੇ ਵੀ ਅਸਵਾਰੀ ਲੈ ਜਾਓ, ਦਾਸੀਆਂ ਵਾਸਤੇ ਵੀ ਸਵਾਰੀਆਂ ਲੈ ਜਾਓ। ਹਾਂਜੀ, ਸੰਗ ਤੁਰੰਗਮ ਕੁਛ ਲੈ ਜਾਵੋ, ਹਾਂਜੀ, ਅਪਰ ਉਪਾਇਨ ਅਰਪੋਹ ਪਾਵੋ, ਤੇ ਨਾਲ ਲੈ ਜਾਣ ਵਾਸਤੇ ਵਧੀਆ ਕੱਪੜੇ ਲੈ ਜਾਓ ਗੁਰੂ ਹਰਕਿਸ਼ਨ ਸਾਹਿਬ ਵਾਸਤੇ ਜੀ। ਰਾਜਾ ਪਤਾ ਕੀ ਸੋਚਣ ਦਿਆ ਵੀ ਮਹਾਰਾਜ ਦੀ ਉਮਰ ਨਿਆਣਿਆਂ ਵਾਲੀ ਹੈਗੀ ਤੇ ਹਰੇ ਮਨ ਵੀ ਨਿਆਣੇ ਵਾਲਾ ਹੋਏਗਾ ਜੀ, ਹੈ ਕੱਪੜੇ ਵੇਖ ਕੇ ਪ੍ਰਭਾਵਿਤ ਹੋ ਜਾਣਗੇ, ਘੋੜੇ ਹਾਥੀ ਵੇਖ ਕੇ ਪ੍ਰਭਾਵਿਤ ਹੋ ਜਾਣਗੇ, ਹੈ ਉਹਨੂੰ ਕੀ ਪਤਾ ਵੀ ਮੂਰਖਾ ਇਹ ਧੰਨ ਗੁਰੂ ਹਰਕਿਸ਼ਨ ਸਾਹਿਬ ਸੱਚੇ ਪਾਤਸ਼ਾਹ ਦੇ ਅੰਦਰ ਜਿਹੜੀ ਜੋਤ ਜਗ ਰਹੀ ਗੁਰੂ ਨਾਨਕ ਸਾਹਿਬ ਜੀ ਦੀ ਜਗ ਰਹੀ ਹੈ ਜੀ। ਇੱਥੇ ਨਹੀਂ ਵੀ ਜਿਹੜੇ ਵਧੀਆ ਕੱਪੜੇ ਦੇਣ ਜੀ
ਤੇ ਉਹਨਾਂ ਨੂੰ ਅੱਗੇ ਜੀ, ਤੇ ਜਿਹੜੇ ਕੌਡੀ ਰੱਖਦੇ ਉਹਨਾਂ ਨੂੰ ਚਲੋ ਜੀ ਪਿੱਛੇ ਬਹਿ ਜਾਓ ਜੀ। ਇਹ ਦਰ ਸਭ ਦਾ ਹੀ ਬਰਾਬਰ ਹੈਗਾ ਜੀ। ਭਾਈ ਗੁਰਦਾਸ ਜੀ ਇੱਕ ਗੱਲ ਲਿਖਦੇ, ਰੱਜ ਕੇ ਆਖੋ ਵਾਹਿਗੁਰੂ ਵਾਹਿਗੁਰੂ। ਉਹ ਕਹਿੰਦੇ ਭਾਵਨਾ ਰੱਖੋ, ਗੁਰੂ ਸਾਹਿਬ ਬੜੇ ਵੱਡੇ ਹੈਗੇ, ਭਾਵਨੀ ਭਗਤ ਪਾਏ ਕੌਡੀ ਅਗਰ ਭਾਗ ਰੱਖਿਆ, ਤੁਹਾਡੇ ਕੋਲ ਨਹੀਂ ਸਮਰੱਥਾ ਹੈਗੀ, ਪਹੁੰਚ ਨਹੀਂ ਵੀ ਹੈਗੀ, ਤੁਸੀਂ ਭਾਵਨਾ ਦੇ ਨਾਲ ਕੌਡੀ ਉਹ ਵੀ ਪੂਰੀ ਨਹੀਂ ਜੀ, ਕੌਡੀ ਅਗਰ ਭਾਗ ਰੱਖਿਆ, ਕੌਡੀ ਤੋੜ ਕੇ ਉਹਦਾ ਅਗਲਾ ਹਿੱਸਾ ਗੁਰੂ ਅੱਗੇ ਰੱਖ ਦਿਓ ਜੀ, ਪਰ ਰੱਖਿਓ ਭਾਵਨਾ ਦੇ ਨਾਲ ਜੀ। ਹਾਂਜੀ, ਤੁਸੀਂ ਭਾਵਨਾ ਦੇ ਨਾਲ ਗੁਰਮੁਖੋ ਕੌਡੀ ਦਾ ਅਗਲਾ ਹਿੱਸਾ ਰੱਖ ਕੇ ਵੇਖ ਲਓ। ਭਾਈ ਗੁਰਦਾਸ ਜੀ ਕਹਿੰਦੇ ਗੁਰੂ ਤੁਹਾਨੂੰ ਸਾਰੀ ਦੁਨੀਆਂ ਦੇ ਖਜ਼ਾਨੇ ਦੇ ਦੇਗਾ ਜੀ, ਤਾਂ ਹੀ ਗੁਰ ਸਰਬ ਨਿਧਾਨ ਦਾਨ ਦੇਤ ਹੈ। ਤੇ ਭਾਵਨਾ ਨਹੀਂ ਹੈਗੀ ਜੀ, ਲੱਖਾਂ ਰੁਪਏ ਚੜਾਏ ਵੀ ਵਿਅਰਥ ਹੋ ਜਾਂਦੇ ਜੀ। ਹਾਂਜੀ, ਪਿੱਛੇ ਮਕਸਦ ਜਿਹੜਾ ਉਹ ਹੋਰ ਹੈ ਜੀ, ਉੱਤੋਂ ਤਿਆਰੀਆਂ ਹੋਰ ਹੋ ਰਹੀਆਂ ਜੀ। ਫਿਰ ਵੀ ਰਾਜੇ ਜੈ ਸਿੰਘ ਦੀ ਭਾਵਨਾ ਤੇ ਮੰਤਰੀ ਦੀ ਬੜੀ ਭਾਵਨਾ ਵੀ ਚਲੋ ਸੱਦਣ ਦੇ ਬਹਾਨੇ ਸਹੀ ਦਰਸ਼ਨ ਤੇ ਹੋ ਜਾਣਗੇ ਨਾ ਜੀ। ਬੜੀ ਭਾਵਨਾ ਦੇ ਨਾਲ ਸਾਰਾ ਸਮਾਨ ਲਿਆ, ਕਈ ਕੱਪੜੇ ਲਏ, ਸੋਨੇ ਦੀਆਂ ਮੋਹਰਾਂ ਦੇ ਥਾਲ ਭਰ ਲਏ ਜੀ, ਵੀ ਮਹਾਰਾਜ ਨੂੰ ਖਾਲੀ ਹੱਥ ਨਹੀਂ ਮਿਲਣਾ। ਹਾਂਜੀ, ਦਰਬ ਪਟੰਬਰ ਅਰ ਪਸ਼ਮੰਬਰ ਬਰਨ ਬਰਨ ਕੇ ਬਹੁ ਬਰ ਅੰਬਰ, ਤੇ ਬਹੁਤ ਕੁਝ ਰਾਜਾ ਜੈ ਸਿੰਘ ਉਹਨਾਂ ਨੂੰ ਦੇ ਰਿਹਾ ਜੀ, ਮੰਤਰੀ ਨੂੰ ਦੇਣ ਦਿਆ, ਆਹ ਵੀ ਲੈ ਜੋ, ਆਹ ਵੀ ਲੈ ਜੋ। ਰਾਜੇ ਜੈ ਸਿੰਘ ਨੇ ਘਰ ਵਿੱਚ ਵੀ ਗੁਰੂ ਸਾਹਿਬ ਵਾਸਤੇ ਕਈ ਪ੍ਰਕਾਰ ਦੇ ਖਿਡੌਣੇ ਬਣਾ ਕੇ ਰੱਖਣੇ ਸ਼ੁਰੂ ਕਰਦੇ ਜੀ, ਜਦੋਂ ਆਉਣਗੇ ਖਿਡੌਣੇ ਭੇਟਾ ਕਰਾਂਗੇ ਇਹਨਾਂ ਨੂੰ। ਹਾਂਜੀ, ਇਮ ਰਾਜਾ ਜੈ ਸਿੰਘ ਸਵਾਈ, ਇਸ ਤਰੀਕੇ ਦੇ ਨਾਲ ਰਾਜੇ ਜੈ ਸਿੰਘ ਨੇ ਬੜੀ ਚੰਗੀ ਤਿਆਰੀ ਕੀਤੀ ਜੀ। ਘਰ ਵਿੱਚ ਨਾ ਜੀ ਸੁਨਿਆਰਿਆਂ ਨੂੰ ਸੱਦਿਆ, ਆਖਿਆ ਇੱਕ ਸੋਨੇ ਦਾ ਛੋਟਾ ਘੋੜਾ ਬਣਾ ਦੇ, ਇੱਕ ਚਾਂਦੀ ਦਾ ਬਣਾ ਦੇ, ਇੱਕ ਦੇ ਵਿੱਚ ਨੱਗ ਜੜ ਦੇ, ਇਹੋ ਜਿਹੀਆਂ ਚੀਜ਼ਾਂ ਉਹ ਘਰ ਵਿੱਚ ਵੀ ਬਣਵਾਉਣੀਆਂ ਸ਼ੁਰੂ ਕਰਨ ਲੱਗ ਪਿਆ ਜੀ। ਉੱਧਰੋਂ ਮੰਤਰੀ ਨੂੰ ਪੂਰੀ ਤਿਆਰੀ ਕਰਕੇ ਭੇਜ ਦਿੱਤਾ ਵੀ ਕੀਰਤਪੁਰ ਸਾਹਿਬ ਪਹੁੰਚ ਜਾ ਛੇਤੀ ਛੇਤੀ। ਹਾਂਜੀ, ਨੀਕੀ ਬਿੱਧ ਤਿਆਰੀ ਕਰਵਾਈ, ਹਾਂਜੀ, ਦਈ ਉਪਾਇਨ ਰੁਚਿਰ ਮਹਾਨ, ਹਾਂਜੀ, ਕਰਿਓ ਪਠਾਵਨ ਨਿਜ ਪ੍ਰਧਾਨ। ਤੇ ਬੜੀ ਤਿਆਰੀ ਦੇ ਨਾਲ ਉਸ ਮੰਤਰੀ ਨੂੰ ਭੇਜ ਦਿੱਤਾ ਜੀ। ਜਦੋਂ ਮੰਤਰੀ ਤੁਰਿਆ, ਰਾਜੇ ਜੈ ਸਿੰਘ ਨੇ ਸ਼ੁਕਰ ਕੀਤਾ ਜੀ, ਸ਼ੁਕਰ ਕੀਤਾ ਰਾਜੇ ਜੈ ਸਿੰਘ ਨੇ। ਘੱਟੋ ਘੱਟ ਇਸੇ ਬਹਾਨੇ ਗੁਰੂ ਹਰਕ੍ਰਿਸ਼ਨ ਸਾਹਿਬ ਦੇ ਦਿੱਲੀ 'ਚ ਚਰਨ 'ਤੇ ਪੈ ਜਾਣਗੇ ਜੀ। ਰਾਜਾ ਜੈ ਸਿੰਘ ਸ਼ੁਕਰ ਕਰਨ ਦਿਆ। ਉੱਧਰੋਂ ਔਰੰਗਜ਼ੇਬ ਨੇ ਬੰਦੇ ਭੇਜੇ ਜੀ ਰਾਜਾ ਜੈ ਸਿੰਘ ਨੂੰ ਪੁੱਛਣ ਵਾਸਤੇ। ਰਾਜੇ ਜੈ ਸਿੰਘ ਨੇ ਆਖਿਆ ਵੀ ਮੈਂ ਆਪਣਾ ਮੰਤਰੀ ਭੇਜ ਦਿੱਤਾ। ਉੱਧਰੋਂ ਦੂਜੇ ਪਾਸੇ ਬਾਬੇ ਰਾਮ ਰਾਏ ਜੀ ਨੇ ਬੰਦੇ ਭੇਜ ਦਿੱਤੇ ਜੀ ਵੀ ਪਤਾ ਕਰੋ ਲੈਣ ਗਿਆ ਕਿ ਨਹੀਂ ਲੈਣ ਗਿਆ। ਅਤੇ ਰਾਮ ਰਾਏ ਜੀ ਨੂੰ ਵੀ ਪਤਾ ਲੱਗ ਗਿਆ ਵੀ ਬੰਦਾ ਤੁਰ ਪਿਆ ਕੀਰਤਪੁਰ ਸਾਹਿਬ ਨੂੰ। ਹਾਂਜੀ, ਜੈਪੁਰ ਪਤ ਪ੍ਰਧਾਨ ਨਿਜ ਪਠਿਓ ਪਰਿਓ ਮਗ ਮਾਹੇ, ਹਾਂਜੀ, ਸਨੇ ਸਨੇਪੁਰ ਗ੍ਰਾਮ ਲੰਘ ਸਤਿਗੁਰ ਮਿਲਨ ਉਮਾਹੇ। ਉਹ ਜਿਹੜਾ ਬੰਦਾ ਗੁਰੂ ਹਰਕ੍ਰਿਸ਼ਨ ਸਾਹਿਬ ਨੂੰ ਲੈਣ ਗਿਆ ਨਾ ਜੀ, ਉਹ ਹੌਲੀ ਹੌਲੀ ਰਸਤੇ 'ਤੇ ਜਾਣ ਤਾਂ ਦਿਆ, ਪਰ ਉਹਦੀ ਇੱਛਾ ਹੈਗੀ ਵੀ ਦਿੱਲੀ ਤੋਂ ਲੈ ਕੇ ਕੀਰਤਪੁਰ ਸਾਹਿਬ ਦਾ ਜਿਹੜਾ ਰਸਤਾ ਉਹ ਛੇਤੀ ਛੇਤੀ ਮੁੱਕ ਜੇ ਜੀ, ਛੇਤੀ ਛੇਤੀ ਮੁੱਕ ਜੇ, ਛੇਤੀ ਛੇਤੀ ਰਸਤਾ ਮੁੱਕੇ, ਛੇਤੀ ਛੇਤੀ ਜਾ ਕੇ ਮੈਂ ਉਹਨਾਂ ਦੇ ਦਰਸ਼ਨ ਕਰਾਂ। ਸੁਣਿਆ ਬੜਾ ਸੋਹਣਾ ਚਿਹਰਾ ਉਹਨਾਂ ਦਾ, ਸੁਣਿਆ ਬੜੀਆਂ ਹੀ ਬਖਸ਼ਿਸ਼ਾਂ ਉਹਨਾਂ ਦੇ ਵਿੱਚ, ਸੁਣਿਆ ਬੜੀਆਂ ਹੀ ਮਿਹਰਾਂ ਕਰਦੇ, ਬੜੀਆਂ ਬਖਸ਼ਿਸ਼ਾਂ ਕਰਦੇ ਨੇ। ਛੇਤੀ ਛੇਤੀ ਰਸਤਾ ਮੁੱਕ ਜੇ ਅਤੇ ਮੈਂ ਛੇਤੀ ਛੇਤੀ ਕਿਸੇ ਤਰੀਕੇ ਨਾਲ ਦਿੱਲੀ ਪਹੁੰਚ ਜਾਵਾਂ ਜੀ। ਹਾਂਜੀ, ਵਾਹਿਗੁਰੂ, ਕੀਰਤਪੁਰ ਸਾਹਿਬ ਪਹੁੰਚ ਜਾਵਾਂ। ਹਾਂਜੀ, ਕੀਰਤਪੁਰ ਮੈਂ ਪਹੁੰਚਿਓ ਜਾਈ, ਅਤੇ ਬਹੁਤੇ ਹੀ ਚਾਅ ਦੇ ਨਾਲ ਕਈ ਰੱਥ ਖਾਲੀ ਆਏ ਜੀ, ਕਈ ਡੋਲੇ ਖਾਲੀ ਆਏ, ਕਈ ਹਾਥੀ ਉਹਨਾਂ 'ਤੇ ਸਵਾਰੀਆਂ ਲੱਗੀਆਂ ਨੇ, ਆਸਣ ਵਿਛੇ ਨੇ ਉਹ ਵੀ ਖਾਲੀ ਹੈ, ਘੋੜੇ ਵੀ ਖਾਲੀ ਹੈ, ਅਤੇ ਕਈ ਉਹਦੀਆਂ ਆਪਣੀਆਂ ਫੌਜਾਂ ਜੀ ਸਾਰੇ ਚੱਲ ਕੇ ਧੰਨ ਗੁਰੂ ਹਰਕ੍ਰਿਸ਼ਨ ਸਾਹਿਬ ਦੇ ਦਰਸ਼ਨ ਕਰਨ ਵਾਸਤੇ ਸ੍ਰੀ ਕੀਰਤਪੁਰ ਸਾਹਿਬ ਵਿੱਚ ਆ ਗਏ ਜੀ। ਹਾਂਜੀ, ਕਰਿਓ ਸਿਵਰ ਜੇ ਨਰ ਸਮਦਾਈ, ਹਾਂਜੀ, ਸ੍ਰੀ ਸਤਿਗੁਰ ਢਿੱਗ ਜਬ ਸੁਧ ਹੋਈ। ਉੱਧਰੋਂ ਗੁਰਮੁਖੋ ਨਾ ਬਾਹਰ ਪੜਾ ਕੀਤਾ ਕੀਰਤਪੁਰ ਸਾਹਿਬ ਦੇ, ਜਦੋਂ ਤੁਸੀਂ ਜਾਓਗੇ ਨਾ ਸ਼ਹਿਰ ਦੇ ਦਰਸ਼ਨ ਕਰਨ, ਮੌਕਾ ਮਿਲਿਆ ਤੇ ਕਿਤੇ ਜਾਇਓ। ਹਾਂਜੀ, ਕੀਰਤਪੁਰ ਸਾਹਿਬ ਉਹ ਧਰਤੀ ਹੈ
महाराज धन गुरु तेग बहादुर साहब जी का शीश इस धरती ते आया हैगा जी। फिर आनंदपुर साहब महाराज का शीश गया जी, ते पीड़ियां गलियां जी कीरतपुर साहब दियां। हाँ जी, कीरतपुर साहब के बार वाले पासे ना जी, वो प्रधान जिहड़ा मुखी आया जी, उन्हें तंबू कनातां लवाईयां ते अपने आसन लवाए जी। हाँ जी, श्री सतगुर ढिग जब सुध होई ते एक बंदा भेज दिता जी, जाओ गुरु घर दस दियो भी राजे जय सिंह दा प्रधानमंत्री आया इत्थे जी। तुहानु गुरु हरकिशन साहब सच्चे पातशाह नूं जदों पता लगा, हाँ जी, भोजन पठियो देग को जोई, महाराज ने सिखां नूं आख्या भाई प्रशादा लै जो, उन्हां नूं अजे इत्थे नहीं आउण देना, उन्हां नूं उत्थे ही प्रशादा छकाओ। कहण लगे इत्थे नहीं आउण देना, अजे पुरी विच नहीं आउण देना, ओथे ही प्रशादा छकाओ। हां जी, अपर लई सुध सर्ब प्रकार, ओ सिखां नूं आख्या होर प्रधानमंत्री है राजे जय सिंह दा, ओदी सारी सुध लैणी है, क्यों गुरु साहब जाणदे भी प्रधानमंत्री दी भावना माड़ी नहीं हैगी जी, ओ ते वधिया भावना ना आया भी चलो इसे बहाने गुरु जी दे दर्शन हो जाण। महाराज कहिंदे रात ऐ सुख आनंद नाल ओरी बतीत होवे, ਵਧੀਆ ਉਹਨੂੰ ਬਿਸਤਰੇ ਦਿਓ ਭਾਈ। ਹਾਂਜੀ, ਖਾਣ ਪਾਨ ਜੇਤਿਕ ਵਿਵਹਾਰ, ਹੁਣ ਵੇਖ ਲਓ ਉਮਰ ਤੇ 5-6 ਸਾਲਾਂ ਦੀ ਹੈਗੀ ਆ ਜੀ ਗੁਰੂ ਜੀ ਦੀ, ਪਰ ਉਹ ਜਿਹੜੇ ਬਚਨ ਕਰਨ ਦੇ ਨਾ ਜੀ, ਉਹ ਗੁਰੂ ਨਾਨਕ ਸਾਹਿਬ ਵਾਲੇ ਕਰਨ ਦੇ ਜੀ। ਹੈਂ, ਖਾਣ ਪਾਣ ਵਾਸਤੇ ਜੋ ਜੋ ਚਾਹੀਦਾ, ਰਹਿਣ ਵਾਸਤੇ ਜੋ ਚਾਹੀਦਾ, ਗੁਰੂ ਹਰਕਿਸ਼ਨ ਸਾਹਿਬ ਕਹਿਣ ਲੱਗੇ ਸਭ ਕੁਝ ਉਹਦਾ ਉੱਥੇ ਹੀ ਪਹੁੰਚਾਓ। ਹਾਂਜੀ, ਕਰੀ ਬਿਤਾਵਨ ਸੁਖ ਸੋ ਰਾਤੀ, ਉਹਨੇ ਫਿਰ ਪ੍ਰਧਾਨ ਮੰਤਰੀ ਤੇ ਉਹਦੇ ਨਾਲ ਆਈਆਂ ਫੌਜਾਂ ਬੜੇ ਸੁੱਖ ਨਾਲ ਕੀਰਤਪੁਰ ਸਾਹਿਬ ਵਿੱਚ ਰਾਤ ਬਤੀਤ ਕੀਤੀ ਜੀ। ਪ੍ਰਧਾਨ ਮੰਤਰੀ ਨੇ ਜਦੋਂ ਪਾਇਆ ਕੀਰਤਪੁਰ ਸਾਹਿਬ ਵਿੱਚ ਆਪਣਾ ਪੈਰ, ਤੇ ਉਹਨੂੰ ਠੰਡ ਪਵੇ ਜੀ ਉਹਦੇ ਮਨ ਨੂੰ ਜੀ, ਪਤਾ ਨਹੀਂ ਕੀ ਸੁੱਖ ਵਰਤੇ ਜੀ ਉੱਥੇ, ਕੀ ਸ਼ਾਂਤੀ ਵਰਤੇ ਜੀ। ਤੇ ਗੱਲ ਸੱਚੀ ਹੈ, ਜਿੱਥੇ ਗੁਰੂ ਹਰਕਿਸ਼ਨ ਸਾਹਿਬ ਸਰੀਰ ਕਰਕੇ ਬੈਠੇ ਹੋਣਗੇ, ਉੱਥੋਂ ਦੀ ਹਵਾ ਵੀ ਪਵਿੱਤਰ ਹੋ ਜਾਂਦੀ ਜੀ, ਹਵਾ ਵੀ ਜੀ, ਬੜਾ ਅਸਰ ਪੈਂਦਾ ਜੀ ਇਹਨਾਂ ਚੀਜ਼ਾਂ ਦਾ, ਹਵਾ ਦਾ, ਪਾਣੀ ਦਾ, ਅੰਨ ਦਾ, ਪ੍ਰਸ਼ਾਦੇ ਦਾ। ਜਿੱਥੇ ਮਹਾਰਾਜ ਸਰੀਰ ਕਰਕੇ ਬੈਠੇ ਨੇ ਨਾ ਜੀ, ਉੱਥੋਂ ਦੀ ਹਵਾ ਵੀ ਪਵਿੱਤਰ ਹੋ ਚੁੱਕੀ ਹੈ ਜੀ। ਪ੍ਰਧਾਨ ਮੰਤਰੀ ਨੂੰ ਬੜਾ ਆਨੰਦ ਆਵੇ ਜੀ ਉੱਥੇ ਆ ਕੇ, ਰਾਤ ਉਹਨੇ ਬੜੇ ਆਨੰਦ ਨਾਲ ਬਤੀਤ ਕੀਤੀ ਜੀ। ਹਾਂਜੀ, ਸੁਪਤ ਉੱਠੇ ਜਬ ਭਈ ਪ੍ਰਭਾਤੀ, ਦੇਣ ਹੋਇਆ ਉਹ ਪ੍ਰਧਾਨ ਮੰਤਰੀ ਉੱਠਿਆ, ਉਹਨੇ ਇਸ਼ਨਾਨ ਪਾਣ ਕੀਤਾ। ਹਾਂਜੀ, ਸਕਲ ਸੌਜ ਜੁਤ ਕੀਨ ਇਸ਼ਨਾਨ, ਹਾਂਜੀ, ਕੋਸ਼ਿਸ਼ ਪਹਿਰੀ ਰੁਚਰ ਮਹਾਨ, ਤੇ ਐ ਤਿਆਰ ਬਿਆਰ ਹੋ ਕੇ ਆਪਣੀ ਪੂਰੀ ਪੂਰੀ ਤਿਆਰੀ ਕੀਤੀ ਜੀ ਪ੍ਰਧਾਨ ਮੰਤਰੀ ਨੇ, ਬੇ ਅੱਜ ਗੁਰੂ ਹਰਕਿਸ਼ਨ ਸਾਹਿਬ ਦੇ ਦਰਸ਼ਨ ਕਰਨੇ ਨੇ, ਅੱਜ ਭਾਗਾਂ ਵਾਲਾ ਸਮਾਂ, ਉਹਨਾਂ ਦੇ ਦਰਸ਼ਨਾਂ ਦੀਆਂ ਬੜੀਆਂ ਤਰੀਫਾਂ ਸੁਣੀਆਂ, ਬੜਾ ਜਸ ਸੁਣਿਆ, ਤੇ ਅੱਜ ਗੁਰੂ ਹਰਕਿਸ਼ਨ ਸਾਹਿਬ ਦੇ ਦਰਸ਼ਨ ਕਰਨੇ ਆ ਜੀ। ਤੁਸੀਂ ਇੱਕ ਹਿਸਾਬ ਲਾਓ, ਚਲੋ ਮਨ ਦੀ ਭਾਵਨਾ ਬਣਾਉਣੀ ਹੈ, ਤੁਹਾਨੂੰ ਪਤਾ ਲੱਗ ਜੇ ਵੀ ਉਹ ਫਲਾਣੇ ਕਮਰੇ ਵਿੱਚ ਗੁਰੂ ਸਾਹਿਬ ਬੈਠੇ ਸਰੀਰ ਕਰਕੇ ਜੀ, ਹਾਂਜੀ, ਤੇ ਚਾਅ ਤੇ ਬੰਦੇ ਦਾ ਵੱਧ ਹੀ ਜਾਏਗਾ ਨਾ ਜੀ, ਵੀ ਉੱਥੇ ਸਰੀਰ ਕਰਕੇ ਬੈਠੇ ਗੁਰੂ ਸਾਹਿਬ। ਹਾਂਜੀ, ਉਹਨਾਂ ਨੂੰ ਵੇਖੀਏ ਜਾ ਕੇ, ਉਹ ਕਿਹੋ ਜਿਹੇ ਨੇ, ਕਿਸ ਤਰ੍ਹਾਂ ਬੋਲਦੇ ਨੇ, ਬਸ ਇਹੋ ਹੀ ਗੱਲ ਜੀ। ਉਸ ਪ੍ਰਧਾਨ ਮੰਤਰੀ ਨੂੰ ਬੜਾ ਚਾਅ ਚੜਿਆ ਵੀ ਅੱਜ ਗੁਰੂ ਸਾਹਿਬ ਦੇ ਸਰੀਰ ਕਰਕੇ ਦਰਸ਼ਨ ਕਰਨੇ ਨੇ। ਹਾਂਜੀ, ਪੁਨਹ ਪਠਿਓ ਇੱਕ ਨਰ ਗੁਰ ਪਾਸ, ਫਿਰ ਵੀ ਇਹਨਾਂ ਰਾਜਿਆਂ ਦਾ ਮੰਤਰੀਆਂ ਦਾ ਇਹ ਹੁੰਦਾ ਸੀ ਹਿਸਾਬ ਕਿਤਾਬ ਵੀ ਮਿਲਣ ਤੋਂ ਪਹਿਲਾਂ ਇੱਕ ਬੰਦਾ ਭੇਜਦੇ ਹੁੰਦੇ ਸੀਗੇ ਜੀ। ਉਸ ਪ੍ਰਧਾਨ ਮੰਤਰੀ ਨੇ ਇੱਕ ਬੰਦਾ ਭੇਜਿਆ ਜੀ ਗੁਰੂ ਹਰਕਿਸ਼ਨ ਸਾਹਿਬ ਜੀ ਦੇ ਕੋਲ। ਹਾਂਜੀ, ਕਰ ਜੋਰੇ ਭਾਖਤ ਅਰਦਾਸ, ਅੰਮ੍ਰਿਤ ਵੇਲੇ ਦਾ ਦੀਵਾਨ ਸੱਜਿਆ ਜੀ, ਅੰਮ੍ਰਿਤ ਵੇਲੇ ਦਾ ਜੀ, ਸੰਗਤਾਂ ਵੀ ਬੈਠੀਆਂ, ਮਹਾਰਾਜ ਤਖਤ ਤੇ ਬੈਠੇ, ਸੰਗਤਾਂ ਖੁੱਲੇ ਦਰਸ਼ਨ ਕਰਨ ਦਈਆਂ ਮਹਾਰਾਜ ਦੇ। ਹਾਂਜੀ, ਤੇ ਉਹ ਜਿਹੜਾ ਆਇਆ ਨਾ ਜੀ ਪ੍ਰਧਾਨ ਮੰਤਰੀ ਦਾ ਭੇਜਿਆ ਹੋਇਆ ਬੰਦਾ, ਉਹਨੇ ਹੱਥ ਜੋੜ ਕੇ ਪਹਿਲਾਂ ਤੇ ਆਪ ਦਰਸ਼ਨ ਕੀਤੇ ਜੀ ਗੁਰੂ ਜੀ ਦੇ। ਹਾਂਜੀ, ਹੱਥ ਜੋੜ ਕੇ ਦਰਸ਼ਨ ਕੀਤੇ, ਤੁਸੀਂ ਵੀ ਹੱਥ ਜੋੜੋ, ਆਖੋ ਧੰਨ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਮਹਾਰਾਜ, ਧੰਨ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਮਹਾਰਾਜ। ਨਾਲ ਤੇ ਕੀਤੇ ਉਹਨੇ ਆਪ ਦਰਸ਼ਨ ਜੀ, ਤੇ ਫਿਰ ਹੱਥ ਜੋੜ ਕੇ ਗੁਰੂ ਸਾਹਿਬ ਨੂੰ ਬੇਨਤੀ ਕੀਤੀ ਸੱਚੇ ਪਾਤਸ਼ਾਹ, ਸਮਾਂ ਕਿਹੋ ਜਿਹਾ ਹੋਏਗਾ ਜੀ,
6 ਸਾਲਾਂ ਦਾ ਗੁਰੂ ਜੀ ਦਾ ਸਰੀਰ ਜੀ। ਹਾਂਜੀ 6 ਸਾਲਾਂ ਦਾ ਸਰੀਰ ਤਖਤ ਤੇ ਬੈਠੇ ਤੇ ਸਿੱਖ ਚੌਰ ਸਭ ਗੁਰੂ ਜੀ ਦੇ ਉੱਤੇ ਕਰਨ ਦਿਆ ਜੀ। ਹਾਂਜੀ ਬੜ ਰਾਜਾ ਜੈ ਸਿੰਘ ਸਵਾਈ। ਹੇ ਸੱਚੇ ਪਾਤਸ਼ਾਹ ਗਰੀਬ ਨਵਾਜ, ਸਾਡਾ ਵੱਡਾ ਰਾਜਾ ਜਿਹਦਾ ਨਾਮ ਰਾਜਾ ਜੈ ਸਿੰਘ ਹੈ। ਹਾਂਜੀ ਜੈਪੁਰ ਕੋ ਪਤ ਬਿਦਦ ਮਹਾਈ। ਮਹਾਰਾਜ ਉਹ ਜੈਪੁਰ ਦਾ ਰਾਜਾ, ਜੈਪੁਰ ਦਾ, ਜੈਪੁਰ ਦੀ ਜਿੰਨੀ ਰਿਆਸਤ ਹੈ ਉਹ ਰਾਜਾ ਜੈ ਸਿੰਘ ਦੇ ਅਧੀਨ ਹੈ। ਹਾਂਜੀ ਔਰੰਗ ਸ਼ਾਹ ਨਿਕਟ ਨਿਤ ਰਹੀ। ਤੇ ਮਹਾਰਾਜ ਔਰੰਗਜ਼ੇਬ ਦੇ ਨਾਲ ਰਾਜੇ ਜੈ ਸਿੰਘ ਦੇ ਬੜੇ ਚੰਗੇ ਸੰਬੰਧ ਨੇ, ਉਹ ਬਹੁਤ ਸਮਾਂ ਔਰੰਗਜ਼ੇਬ ਦੇ ਕੋਲ ਰਹਿੰਦਾ ਹੈ। ਹਾਂਜੀ ਅਨੇਕ ਨਰਨ ਕਾਰਜ ਨਿਰਬਹੀ। ਹੋਰ ਵੀ ਰਾਜਾ ਜੈ ਸਿੰਘ ਬੜੇ ਭਲੇ ਦੇ ਕੰਮ ਕਰਦਾ, ਰਾਜਾ ਜੈ ਸਿੰਘ ਬੜਾ ਨੇਕ ਹੈ। ਹਾਂਜੀ ਤਿਸ ਨਿਰਿਪ ਨੇ ਭੇਜਿਓ ਪ੍ਰਧਾਨ। ਸੱਚੇ ਪਾਤਸ਼ਾਹ ਰਾਜੇ ਜੈ ਸਿੰਘ ਨੇ ਆਪਣਾ ਪ੍ਰਧਾਨ ਮੰਤਰੀ ਤੁਹਾਡੇ ਕੋਲ ਭੇਜਿਆ। ਮਹਾਰਾਜ ਪ੍ਰਧਾਨ ਮੰਤਰੀ ਆਪਣਾ ਤੁਹਾਡੇ ਕੋਲ ਭੇਜਿਆ। ਹਾਂਜੀ ਨਿਸ ਆਇਓ ਕੀਰਤਪੁਰ ਥਾਨ। ਮਹਾਰਾਜ ਰਾਤ ਦਾ ਹੀ ਉਹ ਕੀਰਤਪੁਰ ਸਾਹਿਬ ਦੇ ਵਿੱਚ ਆ ਕੇ ਆਰਾਮ ਕਰ ਰਿਹਾ ਹੈ। ਹਾਂਜੀ ਸਰਬ ਰੀਤ ਕੀ ਸੁਧ ਬਹੁ ਤੇਰੀ। ਹਾਂਜੀ ਗੁਰ ਘਰ ਤੇ ਹੋਈ ਸਭ ਹੇਰੀ। ਗੁਰੂ ਘਰ ਵਿੱਚ ਆ ਕੇ ਪ੍ਰਧਾਨ ਮੰਤਰੀ ਨੂੰ ਬੜਾ ਸੁੱਖ ਮਿਲਿਆ। ਕੱਲ ਰਾਤ ਦਾ ਪ੍ਰਧਾਨ ਮੰਤਰੀ ਦੇ ਮਨ ਨੂੰ ਬੜਾ ਆਨੰਦ ਬਣਿਆ। ਹਾਂਜੀ ਅਬ ਰਾਵਰ ਕੋ ਦਰਸ਼ਨ ਹੇਤ। ਤੇ ਮਹਾਰਾਜ ਰਾਜੇ ਜੈ ਸਿੰਘ ਦਾ ਪ੍ਰਧਾਨ ਮੰਤਰੀ ਤੁਹਾਡੇ ਦਰਸ਼ਨ ਕਰਨਾ ਚਾਹੁੰਦਾ ਜੀ, ਜੇ ਤੁਹਾਡਾ ਹੁਕਮ ਹੋਵੇ ਤੇ ਉਹ ਤੁਹਾਡੇ ਦਰਸ਼ਨ ਕਰੇ ਜੀ। ਹਾਂਜੀ ਬੂਜਨ ਭੇਜਿਓ ਹੋਏ ਸੁਚੇਤ। ਮਹਾਰਾਜ ਉਹ ਸੁਚੇਤ ਹੋ ਗਿਆ, ਸ਼ਸਤਰ ਬਸਤਰ ਉਹਨੇ ਪਾਲੇ ਨੇ, ਹੁਣ ਉਹਨੇ ਸਾਨੂੰ ਭੇਜਿਆ ਤੇ ਕਿਰਪਾ ਕਰੋ ਤੁਸੀਂ ਆਗਿਆ ਦਿਓ ਵੀ ਰਾਜਾ ਰਾਜੇ ਦਾ ਪ੍ਰਧਾਨ ਮੰਤਰੀ ਤੁਹਾਡੇ ਦਰਸ਼ਨ ਕਰ ਲਵੇ। ਹਾਂਜੀ ਆਇਸ ਪਾਏ ਤੁਮਾਰੀ ਜਬੈ। ਹਾਂਜੀ ਰਹੇ ਸਫਲਤਾ ਆਪਣੀ ਤਬੈ। ਇਹ ਵੀ ਬੜੀ ਵੱਡੀ ਗੱਲ ਜੇ ਜੁਗਤ ਮਰਜ਼ਾਦਾ ਸਿੱਖਣੀ ਚਾਹੀਦੀ ਹੈ। ਇੱਕ ਵਾਰੀ ਗੱਜ ਕੇ ਆਖੋ ਵਾਹਿਗੁਰੂ ਵਾਹਿਗੁਰੂ। ਅਸੀਂ ਕਿਸੇ ਨੂੰ ਨਹੀਂ ਮਿਲਣਾ ਚਾਹੁੰਦੇ ਜੀ। ਹਾਂਜੀ ਉਹ ਜ਼ਬਰਦਸਤੀ ਆ ਕੇ ਸਿਰਾਣੇ ਬਹਿ ਜੇ ਤੇ ਉਹਨੂੰ ਖੁਸ਼ੀ ਮਿਲੇਗੀ ਜੀ। ਹਾਂਜੀ ਅਸੀਂ ਕਿਸੇ ਨੂੰ ਨਹੀਂ ਮਿਲਣਾ ਚਾਹੁੰਦੇ, ਉਹ ਜ਼ਬਰਦਸਤੀ ਸਿਰਾਣੇ ਆ ਕੇ ਬਹਿ ਜੇ ਉਹਨੂੰ ਖੁਸ਼ੀ ਨਹੀਂ ਮਿਲੇਗੀ ਜੀ। ਚੰਗਾ ਇਹੋ ਹੀ ਹੈ ਵੀ ਬੰਦਾ ਪੁੱਛ ਕੇ ਆਵੇ ਜੀ। ਅੱਜ ਕੱਲ੍ਹ ਕੀ ਰਿਵਾਜ਼ ਚੱਲਦਾ ਵੀ ਫੋਨ ਕਰਕੇ ਕਹਿੰਦੇ ਵੀ ਆ ਜਾਈਏ। ਹਾਂਜੀ ਬਸ ਇਹੋ ਹੀ ਕੰਮ ਹੈ, ਉਦੋਂ ਫੋਨ ਤਾਂ ਨਹੀਂ ਸੀ ਹੁੰਦੇ ਜੀ ਅਤੇ ਬੰਦੇ ਭੇਜੇ ਜਾਂਦੇ ਸੀਗੇ ਜੀ। ਮਹਾਰਾਜ ਜੇ ਹੁਕਮ ਕਰੋ ਤੇ ਪ੍ਰਧਾਨ ਮੰਤਰੀ ਤੁਹਾਡੇ ਕੋਲ ਆ ਕੇ ਤੁਹਾਡੇ ਦਰਸ਼ਨ ਕਰ ਲਵੇ। ਪ੍ਰਧਾਨ ਮੰਤਰੀ ਦਾ ਇਹ ਫੁਰਨਾ ਹੈ ਕਿ ਜਦੋਂ ਤੁਸੀਂ ਆਗਿਆ ਦਿਓਗੇ ਉਦੋਂ ਹੀ ਦਰਸ਼ਨ ਕਰਾਂਗੇ ਜੀ। ਇਹ ਵੀ ਖੁਸ਼ੀ ਲੈਣ ਵਾਲੀ ਗੱਲ ਚ ਗੱਜ ਕੇ ਆਖੋ ਵਾਹਿਗੁਰੂ। ਹੁਕਮ ਹੋਏਗਾ ਤੇ ਦਰਸ਼ਨ ਕਰਨੇ ਆ ਜੀ। ਹਾਂਜੀ ਉਹ ਕਈ ਵਾਰੀ ਬੰਦੇ ਨੂੰ ਬੰਦਾ ਭੇਜਣਾ ਚਾਹੇ ਤਾਂ ਉੱਠੇ ਹੀ ਨਾ ਜੀ, ਤੇ ਮੁਸ਼ਕਿਲ ਜੀ ਪੈਦਾ ਹੋ ਜਾਂਦੀ ਵੀ ਹੁਣੇ ਜਾਣ ਹੀ ਨਹੀਂ ਦਿਆ। ਫਿਰ ਬੰਦਾ ਆਉਣ 'ਤੇ ਵੀ ਕਿੰਤੂ ਪਰੰਤੂ ਕਰ ਦਿੰਦਾ ਜੀ। ਇਹ ਬੜੇ ਸਿਆਣੇ ਹੁੰਦੇ ਜੀ ਇਹ ਲੋਕ। ਮਹਾਰਾਜ ਜੇ ਤੁਸੀਂ ਹੁਕਮ ਕਰੋਗੇ ਤੇ ਫਿਰ ਪ੍ਰਧਾਨ ਮੰਤਰੀ ਆਏਗਾ, ਉਹਦੀ ਇਹੋ ਹੀ ਇੱਛਾ ਹੈ। ਹਾਂਜੀ ਕਰ ਹੈ ਸਫਲਤਾ ਆਪਣੀ ਤਬੈ। ਸੱਚੇ ਪਾਤਸ਼ਾਹ ਉਹ ਚਾਹੁੰਦਾ ਵੀ ਮੇਰੀ ਸਫਲਤਾ ਇਸੇ ਕੰਮ ਵਿੱਚ ਹੈਗੀ ਹੈ ਕਿ ਜੇ ਗੁਰੂ ਹਰਕ੍ਰਿਸ਼ਨ ਸਾਹਿਬ ਹਾਂ ਕਰ ਦੇਣ ਤੇ ਮੈਂ ਜਾ ਕੇ ਗੁਰੂ ਸਾਹਿਬ ਦੇ ਦਰਸ਼ਨ ਕਰਨਾ। ਵੇਖੋ ਗੱਲ ਭਾਵਨਾ ਦੀ ਹੈਗੀ ਜੇ, ਗੱਜ ਕੇ ਆਖੋ ਵਾਹਿਗੁਰੂ। ਪ੍ਰਧਾਨ ਮੰਤਰੀ ਬਜ਼ੁਰਗ ਹੈਗਾ ਜੀ। ਹਾਂਜੀ ਉਹਨੂੰ ਨਹੀਂ ਪਤਾ ਵੀ ਗੁਰੂ ਸਾਹਿਬ ਦੀ ਉਮਰ 6 ਸਾਲਾਂ ਦੀ ਹੈਗੀ ਹੈ ਜੀ, ਪਰ ਪ੍ਰਧਾਨ ਮੰਤਰੀ ਨੇ ਜਿਹੜੀ ਭਾਵਨਾ ਰੱਖੀ ਹੈ ਨਾ ਜੀ, ਉਹ ਗੁਰੂਆਂ ਵਾਲੀ ਭਾਵਨਾ ਰੱਖੀ ਹੈ ਜੀ। ਇਸੇ ਕਰਕੇ ਪ੍ਰਧਾਨ ਮੰਤਰੀ ਨੂੰ ਗੁਰੂ ਸਾਹਿਬ ਨੇ ਨਿਹਾਲ ਕਰ ਦੇਣਾ ਜੀ। ਹਾਂਜੀ ਉਹਦੀ ਭਾਵਨਾ ਬੜੀ ਉੱਚੀ ਸੁੱਚੀ ਹੈ ਜੀ। ਜਦੋਂ ਦਰਸ਼ਨ ਕਰਨ ਜਾਣਾ ਭਾਵਨਾ ਉੱਚੀ ਸੁੱਚੀ ਲੈ ਕੇ ਜਾਣਾ ਜੀ, ਉੱਚੀ ਸੁੱਚੀ ਜੀ। ਹਾਂਜੀ ਉੱਚੀ ਕੀ ਜੀ, ਮਨ ਵਿੱਚ ਇਹ ਭਾਵਨਾ ਰੱਖਣੀ ਵੀ ਗੁਰੂ ਸਾਹਿਬ ਸਭ ਤੋਂ ਵੱਡੇ, ਅਤੇ ਭਾਵਨਾ ਨੂੰ ਸੁੱਚਿਆਂ ਕਿਵੇਂ ਰੱਖਣਾ ਜੀ। ਹਾਂਜੀ ਜਦੋਂ ਗੁਰੂ ਸਾਹਿਬ ਦੇ ਦਰਸ਼ਨ ਕਰਨ ਆਉਣਾ ਮਨ ਵਿੱਚ ਕੋਈ ਬੁਰਾ ਫੁਰਨਾ ਨਹੀਂ ਬਣਾਉਣਾ ਜੀ, ਕੋਈ ਬੁਰਾ ਫੁਰਨਾ ਨਹੀਂ ਬਣਾਉਣਾ। ਅਤੇ ਜਦੋਂ ਬੰਦਾ ਘਰੋਂ ਤੁਰਦਾ ਬਸ ਬੁਰੇ ਫੁਰਨੇ ਤਾਂ ਉੱਥੇ ਹੀ ਚਾਲੂ ਹੋ ਜਾਂਦੇ ਜੀ। ਹਾਂਜੀ ਬੁਰੇ ਫੁਰਨੇ ਤਾਂ ਉੱਥੇ ਹੀ ਚਾਲੂ ਹੋ ਜਾਂਦੇ ਜੀ।
ਉੱਚੀ ਤੇ ਸੁੱਚੀ ਭਾਵਨਾ ਲੈ ਕੇ ਆਉਣਾ। ਉੱਚੀ ਭਾਵਨਾ ਵੀ ਜਿਨ੍ਹਾਂ ਦੇ ਦਰਸ਼ਨ ਕਰਨੇ ਉਹ ਬੜੇ ਉੱਚੇ ਨੇ, ਬੜੇ ਵੱਡੇ ਨੇ, ਤੇ ਸੁੱਚੀ ਭਾਵਨਾ ਜਿਉਂ ਰਸਤੇ 'ਤੇ ਤੁਰਨਾ, ਮਨ ਵਿੱਚ ਕੋਈ ਬੁਰਾ ਖਿਆਲਾਤ ਨਹੀਂ ਲਿਆਉਣਾ ਜੀ। ਇਹ ਭਾਵਨਾ ਰੱਖਣੀ ਹੈ, ਬਹੁਤ ਵੱਡੇ ਮਾਲਕ ਨੇ, ਅਤੇ ਜੇ ਮੈਂ ਮਾੜਾ ਸੋਚਿਆ ਵੀ ਤਾਂ ਉਹਨਾਂ ਨੂੰ ਪਤਾ ਲੱਗ ਜਾਣਾ ਜੀ। ਇਹ ਭਾਵਨਾ ਰੱਖਣੀ ਹੈ। ਗੁਰੂ ਸਾਹਿਬ ਨੂੰ ਪਤਾ ਵੀ ਰਾਜਾ ਜਿਹੜਾ ਉਹਦਾ ਪ੍ਰਧਾਨ ਮੰਤਰੀ ਜੈ ਸਿੰਘ ਦਾ, ਉਹ ਉੱਚੀ ਤੇ ਸੁੱਚੀ ਭਾਵਨਾ ਲੈ ਕੇ ਆ ਰਿਹਾ ਜੀ। ਹਾਂਜੀ, ਸੁਣ ਸ਼੍ਰੀ ਗੁਰੂ ਹਰਿਕ੍ਰਿਸ਼ਨ ਸੁਜਾਨਾ, ਆਖੋ ਧੰਨ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਮਹਾਰਾਜ, ਸ਼੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਮਹਾਰਾਜ। ਸੱਚੇ ਪਾਤਸ਼ਾਹ ਨੇ ਜਦੋਂ ਸੁਣਿਆ ਨਾ ਵੀ ਜੈ ਸਿੰਘ ਦਾ ਪ੍ਰਧਾਨ ਮੰਤਰੀ ਇੱਥੇ ਆਉਣਾ ਚਾਹੁੰਦਾ ਦਰਸ਼ਨ ਕਰਨ ਵਾਸਤੇ, ਹਾਂਜੀ, ਅੰਤਰ ਜਾਮੀ ਕੀਨ ਬਖਾਨਾ, ਤੇ ਸੱਚੇ ਪਾਤਸ਼ਾਹ ਸਭ ਕੁਛ ਜਾਣ ਗਏ ਜੀ। ਕੀ ਜਾਣ ਗਏ, ਧਿਆਨ ਨਾਲ ਸੁਣਿਓ। ਅੰਤਰਜਾਮੀ ਗੁਰੂ ਹਰਿਕ੍ਰਿਸ਼ਨ ਸਾਹਿਬ ਇਹ ਜਾਣਗੇ ਵੀ ਜਿਹੜਾ ਤੇ ਸੱਦਾ ਦੇਣ ਆਇਆ ਉਹ ਬੰਦਾ ਬੜਾ ਪਵਿੱਤਰ ਹਿਰਦੇ ਨਾਲ ਆਇਆ, ਜਿਹਨੇ ਭੇਜਿਆ ਉਹ ਧੀ ਪੁੱਤ ਲੈਣਾ ਚਾਹੁੰਦਾ, ਪਰ ਪਿੱਛੇ ਜਿਹੜੇ ਦੋ ਬੰਦਿਆਂ ਦੇ ਦਿਮਾਗ ਨੇ ਉਹ ਦਿਮਾਗ ਖਤਰਨਾਕ ਨੇ ਜੀ, ਇੱਕ ਔਰੰਗਜ਼ੇਬ ਤੇ ਇੱਕ ਰਾਮ ਰਾਏ ਜੀ। ਹਾਂਜੀ, ਦੋਵੇਂ ਗੱਲਾਂ ਮਹਾਰਾਜ ਨੂੰ ਸਭ ਕੁਝ ਪਤਾ ਲੱਗ ਗਿਆ ਜੀ। ਅਜੇ ਵੇਖ ਲਓ ਪ੍ਰਧਾਨ ਮੰਤਰੀ ਸਾਹਮਣੇ ਨਹੀਂ ਆਇਆ ਜੀ, ਪਰ ਪਤਾ ਲੱਗ ਗਿਆ ਵੀ ਪ੍ਰਧਾਨ ਮੰਤਰੀ ਦੀ ਭਾਵਨਾ ਉੱਚੀ ਸੁੱਚੀ ਹੈ, ਜਿਹਨੇ ਭੇਜਿਆ ਉਹਦਾ ਇਹ ਮਨੋਰਥ ਹੈ, ਅਤੇ ਜਿਹਨੇ ਉਹਨੂੰ ਪ੍ਰੇਰਿਆ ਉਹ ਦੋਵਾਂ ਬੰਦਿਆਂ ਦੇ ਫੁਰਨੇ ਮਾੜੇ ਨੇ ਜੀ। ਤੁਹਾਨੂੰ ਗੁਰੂ ਹਰਿਕ੍ਰਿਸ਼ਨ ਸਾਹਿਬ ਸਭ ਕੁਝ ਜਾਣਗੇ, ਅਤੇ ਮਹਾਰਾਜ ਸੱਚੇ ਪਾਤਸ਼ਾਹ ਅੰਤਰਜਾਮੀ ਨਾ ਜੀ, ਉਹ ਜਿਹੜਾ ਬੰਦਾ ਪ੍ਰਧਾਨ ਮੰਤਰੀ ਨੇ ਭੇਜਿਆ ਉਹਨੂੰ ਇਹ ਗੱਲ ਕਹਿਣ ਲੱਗ ਪਏ। ਹਾਂਜੀ, ਪਾਸ਼ਲ ਪਹਿਰ ਦਿਵਸ ਕੋ ਆਵੋ, ਮਹਾਰਾਜ ਕਹਿੰਦੇ ਹੁਣ ਸਵੇਰ ਦੇ ਦੀਵਾਨ ਦੀ ਤੇ ਸਮਾਪਤੀ ਹੋਣ ਲੱਗੀ ਹੈ, ਸ਼ਾਮ ਦੇ ਦੀਵਾਨਾਂ ਵਿੱਚ ਆਵੇ ਕਹਿਣ ਲੱਗੇ ਹੁਣ ਨਹੀਂ। ਇਹ ਵੀ ਮਹਾਰਾਜ ਉਹਦਾ ਸਬਰ ਹੀ ਚੈੱਕ ਕਰਨ ਦਾ ਇਹ ਸੀਗੇ ਜੀ, ਹੈ ਵੀ ਕਾਲਾ ਤਾਂ ਨਹੀਂ ਪੈ ਜਾਂਦਾ ਕਿਤੇ, ਜੇ ਸ਼ਾਮ ਤੱਕ ਆਖਾਂਗੇ ਤਾਂ ਇੰਤਜ਼ਾਰ ਕਰੇਗਾ ਕਿ ਨਹੀਂ ਕਰੇਗਾ ਜੀ। ਗੁਰੂ ਹਰਿਕ੍ਰਿਸ਼ਨ ਸਾਹਿਬ ਕਹਿਣ ਲੱਗੇ ਉਹਨੂੰ ਆਖੋ ਸ਼ਾਮ ਨੂੰ ਆਵੇ ਇੱਥੇ। ਹਾਂਜੀ, ਸਤ ਸੰਗਤ ਕੋ ਦਰਸ਼ਨ ਪਾਵੋ, ਆ ਕੇ ਸਤ ਸੰਗਤ ਦੇ ਦਰਸ਼ਨ ਕਰੇ, ਤੇ ਉਹਨੂੰ ਪਹਿਲਾਂ ਹੀ ਸਮਝਾ ਦਿਓ ਪਹਿਲਾਂ ਕੀਰਤਨ ਹੋਏਗਾ, ਫਿਰ ਗੁਰੂ ਕੀ ਸੰਗਤ ਬਚਨ ਕਰੇਗੀ, ਤੇ ਫਿਰ ਉਸ ਪ੍ਰਧਾਨ ਮੰਤਰੀ ਦੀ ਵਾਰੀ ਆਏਗੀ ਜੀ। ਹੈਂ, ਵੇਖ ਲਓ ਕਿੰਨਾ ਹੈ, ਮਹਾਰਾਜ ਨੇ ਪੈਰਾ ਸਖਤ ਰੱਖਿਆ ਜੀ, ਵੀ ਇਹ ਨਹੀਂ ਵੀ ਪ੍ਰਧਾਨ ਮੰਤਰੀ ਆ ਗਿਆ ਤੇ ਕੀਰਤਨ ਬੰਦ ਕਰਕੇ ਉਹਦੀ ਗੱਲ ਸੁਣ ਲਈਏ ਜੀ। ਮਹਾਰਾਜ ਕਹਿੰਦੇ ਉਹਨੂੰ ਦੱਸ ਦਿਓ ਪਹਿਲਾਂ ਕੀਰਤਨ ਹੋਏਗਾ, ਗੱਲ ਉਹਦੇ ਨਾਲ ਤਾਂ ਕਰਾਂਗੇ ਜੇ ਆ ਕੇ ਕੀਰਤਨ ਸੁਣੇਗਾ। ਕਹਿਣ ਲੱਗੇ ਪਹਿਲਾਂ ਕੀਰਤਨ ਹੋਏਗਾ, ਫਿਰ ਬਚਨ ਹੋਣਗੇ, ਫਿਰ ਉਹਦੀ ਵਾਰੀ ਆਏਗੀ ਜੀ, ਉਹਨੂੰ ਦੱਸ ਦਿਓ ਸ਼ਾਮੀ ਆ ਜੇ। ਹਾਂਜੀ, ਦੂਰ ਪੰਥ ਤੇ ਚੱਲ ਕਰ ਆਏ, ਹਾਂਜੀ, ਬਿਸਰਾਮ ਹੈ ਸਭ ਬਿਦ ਸੁਖ ਪਾਏ, ਦਿੱਲੀ ਤੋਂ ਚੱਲ ਕੇ ਆਇਆ। ਕਹਿਣ ਲੱਗੇ ਪ੍ਰਧਾਨ ਮੰਤਰੀ ਉਹਨੂੰ ਆਖੋ ਵੀ ਅਜੇ ਆਰਾਮ ਕਰੇ ਤੇ ਸ਼ਾਮੀ ਪਹੁੰਚੇ ਸਾਡੇ ਕੋਲੋਂ। ਹਾਂਜੀ, ਸ਼ਰੀਦਾਰ ਸੁਨ ਸਤਿਗੁਰ ਬਿਸੈ, ਹਾਂਜੀ, ਸਗਰੋ ਜਾਏ ਸੁਨਾਇਓ ਤਿਸੈ, ਤੇ ਗੁਰਮੁਖੋ ਗੁਰੂ ਹਰਿਕ੍ਰਿਸ਼ਨ ਸਾਹਿਬ ਸ਼ੁਰੂ ਤੋਂ ਹੀ ਹੱਥ ਵਿੱਚ ਛੜੀ ਫੜ ਕੇ ਰੱਖਦੇ ਹੁੰਦੇ ਸੀਗੇ ਜੀ। ਮਹਾਰਾਜ ਇਸ ਤਰ੍ਹਾਂ ਛੜੀ ਫੜ ਕੇ ਖਲੋ ਗਏ, ਵਾਹਿਗੁਰੂ ਬੈਠੇ ਨੇ, ਉਹ ਦਰਸ਼ਨ ਕਰਕੇ ਚਲੇ ਗਿਆ ਜੀ। ਹਾਂਜੀ, ਉਹ ਭਾਵਨਾ ਦੇ ਨਾਲ ਛੇਤੀ ਛੇਤੀ ਪ੍ਰਧਾਨ ਮੰਤਰੀ ਕੋਲ ਉਹ ਬੰਦਾ ਪਹੁੰਚ ਗਿਆ। ਹਾਂਜੀ, ਭਾਇਓ ਦਿਵਸ ਕੋ ਪਾਸ਼ਲ ਜਾਮ, ਬੋਲੇ ਸਤਿਗੁਰ ਮੁਖ ਅਭਿਰਾਮ, ਪ੍ਰਧਾਨ ਮੰਤਰੀ ਤਿਆਰ ਸੀਗਾ ਵੀ ਜੇ ਹੁਣੇ ਹੁਕਮ ਆਵੇ ਤੇ ਮੈਂ ਹੁਣੇ ਗੁਰੂ ਸਾਹਿਬ ਕੋਲ ਚਲ ਜਾ, ਪਰ ਉਹਨੇ ਆਖਿਆ ਵੀ ਗੁਰੂ ਹਰਿਕ੍ਰਿਸ਼ਨ ਸਾਹਿਬ ਨੇ ਹੁਕਮ ਲਾਇਆ ਵੀ ਅੱਜ ਸ਼ਾਮਾਂ ਨੂੰ ਤੁਸੀਂ ਆਉਣਾ ਸਾਡੇ ਕੋਲ, ਸ਼ਾਮਾਂ ਨੂੰ ਆਉਣਾ। ਹਾਂਜੀ, ਸਭਾ ਲਗਾਵਨ ਕੇ ਹਿਤ ਤਿਆਰੀ, ਕਰੋ ਸ਼ੀਘਰ ਬੜ ਫਰਸ਼ ਸੁਧਾਰੀ। ਉਧਰੋਂ ਗੁਰੂ ਸਾਹਿਬ ਮਹਾਰਾਜ ਨੇ ਸਿੱਖਾਂ ਨੂੰ ਹੁਕਮ ਕਰਤਾ, ਮਹਾਰਾਜ ਕਹਿੰਦੇ ਉਹ ਜਿਹੜਾ ਪ੍ਰਧਾਨ ਮੰਤਰੀ ਆ ਰਿਹਾ ਉਹਨੇ ਔਰੰਗਜ਼ੇਬ ਦੀ ਸਭਾ ਵੇਖੀ ਹੈ, ਇਹੋ ਜੀ ਸਭਾ ਦੀ ਤਿਆਰੀ ਕਰੋ। ਉਹਨੂੰ ਔਰੰਗਜ਼ੇਬ ਦੀ ਸਭਾ ਦਾ ਚੇਤਾ ਹੀ ਭੁੱਲ ਜੇ। ਕਹਿਣ ਲੱਗੇ ਛੱਡ ਕੇ ਆਖੋ ਵਾਹਿਗੁਰੂ, ਇਹੋ ਜੀ ਤਿਆਰੀ ਕਰ ਦਿਓ। ਕਹਿਣ ਲੱਗੇ ਉਹਨੂੰ ਭੁੱਲ ਹੀ ਜਾਵੇ ਵੀ ਔਰੰਗਜ਼ੇਬ ਦੀ ਵੀ ਸਭਾ ਕੀ ਹੈਗੀ ਜੀ। ਗੁਰੂ ਦੀ ਸਭਾ 'ਤੇ ਅਸਰ ਪੈ, ਗੁਰੂ ਦੀ ਸਭਾ ਦਾ ਉਹਦੇ ਮਨ 'ਤੇ ਅਸਰ ਪਵੇ ਵੀ ਸੱਚੀ ਸਭਾ 'ਤੇ ਗੁਰੂ ਦੀ ਸਭਾ ਹੈ ਜਿੱਥੇ ਸਤਿਸੰਗ ਹੋ ਰਿਹਾ ਜੀ।
ਜਿੱਥੇ ਵਾਹਿਗੁਰੂ ਦਾ ਨਾਮ ਜਪਿਆ ਜਾ ਰਿਹਾ। ਸਤਸੰਗਤ ਕੈਸੀ ਜਾਣੀ ਹੈ ਜਿੱਥੇ ਏਕੋ ਨਾਮ ਵਖਾਣੀ। ਹਾਂਜੀ। ਅਪਰ ਸਮਾਜ ਬਨਾਵੋ ਨੀਕਾ, ਪਿਖਤ ਹੋਏ ਹੁਲ ਸਾਵਨ ਜੀ ਕਾ, ਸੁਨ ਸੇਵਕ ਸਮੁਦਾਇ ਸਿਧਾਰੇ, ਸਭਾ ਸਦਨ ਸੁੰਦਰ ਸੁਧਾਏ। ਉਧਰੋਂ ਉਹ ਜਿਹੜਾ ਸੀਗਾ ਰਾਜਾ ਪ੍ਰਧਾਨ ਮੰਤਰੀ, ਉਹ ਸ਼ਾਮਾਂ ਦੀ ਤਿਆਰੀ ਵਿੱਚ ਲੱਗ ਗਿਆ ਵੀ ਸ਼ਾਮੀ ਗੁਰੂ ਹਰਕ੍ਰਿਸ਼ਨ ਸਾਹਿਬ ਦੇ ਦਰਸ਼ਨ ਹੋਣਗੇ। ਇੱਧਰੋਂ ਗੁਰੂ ਕੇ ਸਿੱਖ ਫਿਰ ਤਿਆਰੀਆਂ 'ਚ ਲੱਗ ਗਏ ਜੀ ਵੀ ਸ਼ਾਮੀ ਮਹਾਰਾਜ ਨੇ ਵੱਡਾ ਦੀਵਾਨ ਸਜਾਉਣਾ ਜੀ। ਹਾਂਜੀ। ਹੁਣ ਜਿਹੜਾ ਫਿਰ ਸ਼ਾਮ ਦਾ ਦੀਵਾਨ, ਉਹ ਤਾਂ ਹੁਣ ਆਪਾਂ ਕੱਲ੍ਹ ਨੂੰ ਹੀ ਸੁਣਾਂਗੇ ਜੀ। ਮਹਾਰਾਜ ਅੱਗੋਂ ਕੀ ਕਿਰਪਾ ਕਰਦੇ, ਕਿਵੇਂ ਰਾਜਾ ਆਉਂਦਾ, ਕਿਵੇਂ ਰਾਜੇ ਨੇ ਬੇਨਤੀਆਂ ਕਰਨੀਆਂ, ਕਈ ਵਾਰੀ ਨਾ ਕਰਨੀ, ਕਈ ਵਾਰੀ ਹਾਂ ਕਰਨੀ ਜੀ ਗੁਰੂ ਸਾਹਿਬ ਨੇ। ਹਾਂਜੀ। ਅਤੇ ਸਿੱਖਾਂ ਦੀਆਂ ਬੇਨਤੀਆਂ ਸੁਣ ਕੇ ਫਿਰ ਗੁਰੂ ਸਾਹਿਬ ਸੱਚੇ ਪਾਤਸ਼ਾਹ ਨੇ ਚੱਲਣ ਦੀ ਤਿਆਰੀ ਕਰ ਲੈਣੀ ਹੈ। ਅਤੇ ਪ੍ਰਧਾਨ ਮੰਤਰੀ ਨੇ ਤਾਂ ਨਾਲ ਨਾਲ ਰਹਿਣਾ ਜੀ, ਉਹਦੇ ਚੰਗੇ ਭਾਗ ਜੀ, ਉਹਨੇ ਫਿਰ ਨਾਲ ਨਾਲ ਰਹਿਣਾ ਜੀ। ਗੁਰੂ ਸਾਹਿਬ ਨੇ ਪੰਜੋਖਰਾ ਸਾਹਿਬ ਜਾਣਾ ਅਜੇ, ਹਾਂਜੀ, ਉਦੋਂ ਉਹਨੇ ਨਾਲ ਰਹਿਣਾ, ਸਦਾ ਵਰਤ ਵਾਲੀ ਥਾਂ 'ਤੇ ਜਾਣਾ, ਉਦੋਂ ਉਹਨੇ ਨਾਲ ਰਹਿਣਾ। ਉਹਨੇ ਬੜੇ ਖੁਸ਼ ਹੋਣਾ ਵੀ ਮੈਨੂੰ ਗੁਰੂ ਸਾਹਿਬ ਦੇ ਖੁੱਲ੍ਹੇ ਦਰਸ਼ਨ ਕਰਨ ਦਾ ਮੌਕਾ ਮਿਲ ਗਿਆ ਜੀ। ਵੱਡਿਆਂ ਦੇ ਕੋਲ ਤਾਂ 2 ਮਿੰਟ ਬਹਿਣ ਨੂੰ ਮੌਕਾ ਮਿਲ ਜੇ ਵੀ ਬੜੀ ਵੱਡੀ ਗੱਲ ਹੁੰਦੀ ਜੀ। ਹਾਂਜੀ। ਵੱਡਿਆਂ ਦੇ ਕੋਲ, ਮਹਾਤਮਾ ਪੁਰਸ਼ਾਂ ਕੋਲ 2 ਮਿੰਟ ਕਿਤੇ ਬਹਿਣ ਦਾ ਮੌਕਾ ਮਿਲ ਜੇ, ਇਹ ਵੀ ਬੜੀ ਅੱਛੀ ਗੱਲ ਹੈ, ਭਲੀ ਗੱਲ ਹੈ, ਚੰਗੇ ਕਰਮਾਂ ਦੀ ਖੇਡ ਹੈ। ਅਤੇ ਗੁਰੂ ਹਰਕ੍ਰਿਸ਼ਨ ਸਾਹਿਬ ਦੇ ਨਾਲ ਕਈ ਦਿਨ ਫਿਰ ਉਸ ਪ੍ਰਧਾਨ ਮੰਤਰੀ ਨੇ ਰਹਿਣਾ ਜੀ। ਹਾਂਜੀ। ਇਹ ਸਾਰੀ ਕਥਾ ਆਪਾਂ ਅਗਲੇ ਦਿਨਾਂ ਵਿੱਚ ਸਰਵਣ ਕਰਾਂਗੇ। ਬਾਹਰ ਦੀਵਾਨ ਲੱਗਾ ਅਤੇ ਸੁਰਤੀ ਇੱਥੇ ਟਿਕਾਉਣੀ ਥੋੜ੍ਹੀ ਔਖੀ ਹੈ ਜੀ। ਹਾਂਜੀ। ਲਾਗੇ ਗੱਡੀਆਂ ਚੱਲਦੀਆਂ, ਕਈ ਕੁਝ ਹੁੰਦਾ, ਅਤੇ ਬੇਨਤੀ ਹੈ ਵੀ ਜਦੋਂ 4-5 ਦਿਨ ਇਸੇ ਤਰ੍ਹਾਂ ਇਸ ਸਥਾਨ 'ਤੇ ਆਪਾਂ ਦੀਵਾਨ ਲਾਉਣਾ, ਜਿਹੜੋ ਸੰਗਤ ਨੇ ਆਉਣਾ ਮੇਰੀ ਹੱਥ ਜੋੜ ਕੇ ਇੱਕ ਬੇਨਤੀ, ਬਹੁਤੇ ਪ੍ਰੇਮ ਨਾਲ ਆਉਣਾ, ਕੋਸ਼ਿਸ਼ ਕਰਨੀ ਵੀ ਜਦੋਂ ਐਂਟਰ ਹੋ ਗਏ ਫਿਰ ਗੱਲਬਾਤ ਨਾ ਕੀਤੀ ਜਾਏ ਜੀ, ਉੱਥੋਂ ਦੀ ਕੀਤੀ ਗੱਲ ਇੱਥੇ ਸੁਣ ਰਹੀ ਹੁੰਦੀ ਹੈ। ਸ਼ਾਂਤੀ ਨਾਲ ਆ ਕੇ ਗੁਰੂ ਜੀ ਦੀ ਹਜ਼ੂਰੀ ਵਿੱਚ ਬੈਠੋ, ਗੁਰੂ ਜੀ ਦੇ ਦਰਸ਼ਨ ਕਰੋ, ਲਾਭ ਲਈਏ, ਹੋਈਆਂ ਭੁੱਲਾਂ ਚੁੱਕਾਂ ਦੀ ਆਪ ਜੀ ਖਿਮਾ ਬਖਸ਼ਿਸ਼ ਕਰੋ। ਸਾਧ ਸੰਗਤ ਜੀ, ਅੱਗੋਂ ਗੁਰੂ ਹਰਕ੍ਰਿਸ਼ਨ ਸਾਹਿਬ ਕੋਲ ਹੁਣ ਪ੍ਰਧਾਨ ਮੰਤਰੀ ਨੇ ਮਹਾਰਾਜ ਦੇ ਕਰਨੇ ਦਰਸ਼ਨ, ਅਤੇ ਗੁਰੂ ਸਾਹਿਬ ਨੇ ਕਰਨਾ ਨਿਹਾਲ। ਕਿਉਂ ਜੀ? ਪ੍ਰਧਾਨ ਮੰਤਰੀ ਦੀ ਭਾਵਨਾ ਬੜੀ ਉੱਚੀ ਸੁੱਚੀ ਸੀਗੀ ਜੀ। ਹਾਂਜੀ। ਵੀ ਬੜੇ ਵੱਡੇ ਮਾਲਕ ਨੇ ਗੁਰੂ ਹਰਕ੍ਰਿਸ਼ਨ ਸਾਹਿਬ। ਹਾਂਜੀ। ਸੁੱਚੀ ਕੀ ਹੈ ਜੀ? ਜਦੋਂ ਦਾ ਉਹ ਦਿੱਲੀਓਂ ਤੁਰਿਆ ਉਹਨੇ ਕੋਈ ਮਾੜੀ ਸੋਚ ਨਹੀਂ ਸੋਚੀ ਜੀ, ਕੋਈ ਮਾੜੀ ਸੋਚ ਨਹੀਂ ਸੋਚੀ, ਪਵਿੱਤਰ ਸੋਚ ਲੈ ਕੇ ਮਹਾਰਾਜ ਦੇ ਦਰਸ਼ਨ ਕਰਨ ਦਿਆ। ਆਪਾਂ ਵੀ ਵੇਖ ਲਈਏ ਵੀ ਮਹਾਰਾਜ ਦੇ ਦਰਸ਼ਨ ਕਰਨ ਵੀ ਆਉਂਦੇ ਹਾਂ, ਪੂਰਾ ਪੂਰਾ ਉੱਚਾ ਵੀ ਨਹੀਂ ਸਮਝਦੇ ਜੀ। ਅਤੇ ਸੁੱਚੀ ਰੱਖਣ ਵਾਲੀ ਗੱਲ ਤਾਂ ਬਹੁਤ ਕੁਝ ਚੱਲਦਾ ਜੀ ਬੰਦੇ ਦੇ ਮਨ 'ਚ। ਹਾਂਜੀ। ਸੱਚੇ ਪਾਤਸ਼ਾਹ ਮਿਹਰ ਕਰਨ, ਕਿਰਪਾ ਕਰਨ। ਹੁਣ ਇਹਦੇ ਤੋਂ ਅਗਲਾ ਇਤਿਹਾਸ ਫਿਰ ਆਪਾਂ ਕੱਲ੍ਹ ਨੂੰ ਸੁਣਾਂਗੇ। ਹੁਣ ਸੁਰਤੀਆਂ ਜੋੜੋ, 5 ਮਿੰਟ ਵਾਹਿਗੁਰੂ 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 ਜਪੋ, ਫਿਰ ਆਪਾਂ ਕਿਮਾ ਮੰਗਾਂਗੇ। ਸਭ ਸੰਗਤ ਨੇਤਰ ਬੰਦ ਕਰੋ, ਆਖੋ ਜੀ ਵਾਹਿਗੁਰੂ ਜੀ ਵਾਹਿਗੁਰੂ, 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 ਵਾਹਿਗੁਰੂ ਜੀ
ਸੱਚੇ ਪਾਤਸ਼ਾਹ ਸਾਰੀ ਸੰਗਤ ਤੇ ਕਿਰਪਾ ਕਰਨ, ਦਇਆ ਕਰਨ, ਨਾਮ ਜਪਣ ਦਾ ਫਲ ਬਖਸ਼ਿਸ਼ ਕਰਨ। ਜਿਵੇਂ ਰਾਜਾ ਆਇਆ ਨਾ ਜੀ ਵਾਹਿਗੁਰੂ ਪ੍ਰਧਾਨ ਮੰਤਰੀ ਮਹਾਰਾਜ ਦੇ ਦਰਸ਼ਨ ਕਰਨ ਵਾਸਤੇ, ਉਸੇ ਭਾਵਨਾ ਦੇ ਨਾਲ ਸਤਿਗੁਰੂ ਜੀ ਦੀ ਹਜ਼ੂਰੀ ਵਿੱਚ ਬੈਠ ਕੇ ਗੁਰੂ ਸਾਹਿਬ ਜੀ ਦੇ ਦਰਸ਼ਨ ਕਰਕੇ ਸੁੱਖ ਪ੍ਰਾਪਤ ਕਰਿਆ ਕਰੀਏ। ਗੁਰੂ ਸਾਹਿਬ ਸਭ 'ਤੇ ਕਿਰਪਾ ਕਰਨ, ਦਇਆ ਕਰਨ, ਸਾਡੇ ਦਾਸਾਂ ਗਰੀਬਾਂ ਨੂੰ ਵੀ ਸਦਾ ਹੀ ਮਹਾਰਾਜ ਆਪਣੇ ਚਰਨਾਂ ਦੇ ਨਾਲ ਜੋੜ ਕੇ ਰੱਖਣ। ਭੁੱਲਾਂ ਚੁੱਕਾਂ ਦੀ ਆਪ ਜੀ ਹੁਣ ਖਿਮਾ ਬਖਸ਼ਿਸ਼ ਕਰੋ, ਦੋਵੇਂ ਹੱਥ ਜੋੜੋ ਅਤੇ ਪ੍ਰੇਮ ਦੇ ਨਾਲ ਗੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਤੇ ਹੁਣ ਪਚਾਂ